बेनजर हो हो। सत श्री अकाल जी, प्रोग्राम खबर ते नजर हरजिंदर वालिया शो विच तुहाडा स्वागत। प्यारे दर्शको, सचमुच ही जिन्हों कहने कड़ाके की ठंड पै रही है और कहर की ठंड ने लोगों को घर के रहने लिए मजबूर किया है। बहुत सारे लोग जिहड़े ने इस ठंड नाल बीमार भी पै चुके ने। ठंड का कहर बढ़ रहा है, अगले पांच दिन मौसम विभाग ये कह रहा है कि ठंड होर बढ़ेगी। हिमाचल, उत्तराखंड, राजस्थान, बिहार, बंगाल, त्रिपुरा, सिक्किम सारे किते कोहरा है। मतलब कि लगभग देश दे विच ते खास तौर ते उत्तरी भारत दे विच ठंड ने बहुत ज्यादा कहर कमा रही है। बाबा बिहार दे विच तां दो लोकां दी मौत दी खबर भी है। पटना दे विच ये खबर सी कल के बिल्कुल जिन्हों जीरो विजिबिलिटी कहने हैं, 100 मीटर तक भी नजर नहीं आ रहा सी। दिल्ली भी कोई घट नहीं, दिल्ली च पारा 4 डिग्री तक पहुंच गया सी, जिन्हें दिल्ली वासी भी ठंड नाल कंब रहे ने। ते पंजाब तो है ही है, पंजाब च बहुत ठंड है। 17 जिले पंजाब दे जिन्हों का रात का तापमान 4 तो 16 डिग्री के दरम्यान सी। मतलब हाल ये है, वैसे चलो पहाड़ी जो आप इलाके की गल करते हैं उत्थे तो ठंड ज्यादा होनी है। हिमाचल दे विच तकरीबन 2.8 डिग्री मिनिमम, लेकिन दूजे पासे कश्मीर तो -5 तक पहुंच गया। वैसे पंजाब नालों ज्यादा हरियाणा, हरियाणा च ठंड पंजाब नालों ज्यादा कल देखने को मिली। देखो उत्थे हिसार दे विच 3.6 डिग्री सी। सो पंजाब च असी घट्टो घट 4 डिग्री, लेकिन गल तो यह है कि आने वाले टाइम दे विच होर ठंड बदन दी, कोहरा पैन दी, जिहड़ी जिहनूं फॉग कहने आ उह पैन दी संभावना है, जिहदे नाल एक्सीडेंट होण दा खतरा है, जिहदे नाल जिहड़ा है चोरियां लुटा खोहां वध जांदियां ने। इहदे बहुत सारे साइड इफेक्ट ने। खास तौर ते इह ठंड गरीबां नूं बहुत मार करदी है। इस देश दे विच जिथे हुण असीं 81 करोड़ लोकां नूं अनाज देण दी गल कर रहे हैं, इहदा मतलब 144 जिहड़ी अरब दी आबादी, करोड़ दी आबादी दे विच 1 अरब 40 करोड़, 44 करोड़ है हुण इहदी आबादी च 81 करोड़ ओह लोक ने जिन्हां कोल उस तरह दे जिहड़े साधन नहीं कि ठंड तों चंगी तरह बच सकन। सो उस हालात दे विच ठंड दा मुकाबला करना पैणा है। लेकिन आपां अगे जाके गल करदे हां, इसे ठंड दे विच श्री गुरु गोबिंद सिंह दा परिवार विछोड़ा, 2 वड्डे साहिबजादिया का शहीद होना, छोटे साहबजादिया का जड़ा है नीहां च चले जाना, इहदी अगे जाके गल करदे हां। लेकिन मैं तो सिर्फ ये दसन की कोशिश कर रहा कि उन्हां दिनां च भी इन्नी ठंड पैंदी सी जदों सिरसा दे विच ये परिवार जिहड़ी ठंडी पानी दे विच उन्होंने सिरसा नूं पार किया सी। खैर, मैं जिहड़ी गल कर रहा सी कल्ले हिंदुस्तान च नहीं, पंजाब च नहीं, बिहार च नहीं, हरियाणा च नहीं, सारी दुनिया च ही कुछ ना कुछ हो रहा है। कनेडा दे वैनकूवर वासी ये जानते हैं कि इन्नी ठंड कदे नहीं पई सी कि उत्थे पानी भी जम जाए, बिजली भी जिहड़ी उन्हां दी गुल हो जाए। लेकिन एक खबर होर आई है, हुण कनेडा च तां चल ही रहा सी कम, हुण अमरीका तो आई है। अमरीका दे विच एक पहली बार इस तरह का बर्फीला तूफान आया है जिहदे च 28 मौतां हो चुकियां ने हुण तक। हाले तक तो रिपोर्ट 28 हुई ने, किनियां होर ने इहदा कोई पता नहीं। जिहड़ा बफलो का इलाका है, न्यूयॉर्क है, उत्थे सब तो ज्यादा तबाही हुई है। कनेडा तो जदों तुसीं अमरीका सड़क रस्ते जाने हो बंद होए पए ने, हुण हवाई अड्डा बंद हो गया। मतलब बुरी तरीके नाल इह जिहड़ा बर्फीले तूफान ने अमरीका नूं हिला के रखता। बिजली खत्म हो चुकी है, इस ठंड च बिजली ना हो तो सोच सकते हो कदे। ते कार हादसे हो रहे ने, दरख्त डिग रहे ने, पता ही नहीं लग रहा भी हो की रहा है। अजिहा तूफान अमरीका वासियां ने पहली बार देखिया। मैं खबर पढ़ रहा सी, मे तो सियाटल तक बिल्कुल बिजली नहीं,
ਨਿਊ ਇੰਗਲੈਂਡ ਦੇ 6 ਸੂਬੇ ਨੇ ਜਿੱਥੇ ਅਸਰ ਪੈ ਰਿਹਾ ਹੈ। ਨਾਰਥ ਕੈਰੋਲੀਨਾ 'ਚ ਵੀ ਬਿਜਲੀ ਨਹੀਂ ਹੈ। ਸੋ ਕੈਨੇਡਾ ਵੀ, ਅਮਰੀਕਾ ਵੀ ਤੇ ਪੰਜਾਬ ਵੀ, ਯਾਨੀ ਐ ਸਮਝ ਲਈਏ ਜਿੱਥੇ ਜਿੱਥੇ ਪੰਜਾਬ ਵੱਸਦਾ ਹੈ ਉੱਥੇ ਜਦੋਂ ਅਸੀਂ ਪੰਜਾਬੀਆਂ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਦਿਨਾਂ 'ਚ ਉਹ ਠੰਡ ਨਾਲ ਵੀ ਜੂਝ ਰਹੇ ਨੇ। ਸੋ ਜਿਹੜੀ ਆ ਇਸ ਖਬਰ ਤੋਂ ਬਾਅਦ, ਮੌਸਮ ਦੀ ਖਬਰ ਤੋਂ ਬਾਅਦ ਆਪਾਂ ਗੱਲ ਉਹ ਕਰਨੀ ਹੈ ਜਿਹਦਾ ਮੈਂ ਜ਼ਿਕਰ ਕਰਕੇ ਹਟਿਆ ਕਿ ਛੋਟੇ ਸਾਹਿਬਜ਼ਾਦਿਆਂ ਦੇ ਲਈ ਜਾਂ ਉਹਨਾਂ ਨੂੰ ਸਮਰਪਿਤ ਸ਼ਹੀਦੀ ਜੋੜ ਮੇਲ ਜਿਹੜਾ ਹੈ ਉਹ ਅੱਜ ਤੋਂ ਆਰੰਭ ਹੋਣਾ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ। ਲੱਖਾਂ ਦੀ ਗਿਣਤੀ 'ਚ ਹੀ ਕਮਾਲ ਹੈ, ਇੰਨੀ ਠੰਡ ਦੇ ਵਿੱਚ ਜਦੋਂ ਲੋਕ ਜਾਂਦੇ ਨੇ, ਬਹੁਤ ਸਾਰੇ ਲੋਕਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਇਹ ਅਹਿਸਾਸ ਕਰ ਲਏ ਨੰਗੇ ਪੈਰੀ ਪਾਣੀ 'ਚ ਤੁਰਨ ਦੀ ਕੋਸ਼ਿਸ਼ ਕੀਤੀ, ਖਾਸ ਤੌਰ ਤੇ ਜਦੋਂ ਸਰਸਾ ਦੇ ਵਿੱਚ ਪਹੁੰਚਿਆ ਸੀ ਮਾਰਚ। ਖੈਰ ਮੈਂ ਇੱਕ ਗੱਲ ਇੱਥੋਂ ਸ਼ੁਰੂ ਕਰਾਂ ਕਿ ਬੀਰਵਾਲ ਦਿਵਸ ਮਨਾਉਣਾ ਹੈ ਕੱਲ। ਇਸ ਸਾਲ ਦੀ ਸਭ ਤੋਂ ਅਖੀਰਲੀ ਜਿਹੜੀ ਗੱਲ, ਅਖੀਰਲੀ ਮਨ ਕੀ ਬਾਤ 1 ਮਹੀਨੇ 'ਚ ਇੱਕ ਵਾਰ ਕਰਦੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਕੱਲ ਉਹਨਾਂ ਨੇ ਮਨ ਕੀ ਬਾਤ ਕੀਤੀ ਔਰ ਮਨ ਕੀ ਬਾਤ ਦੀ ਮੈਂ ਸਿਰਫ ਇੱਕੋ ਹੀ ਬਾਤ ਦੱਸਣੀ ਹੈ, ਇੱਕੋ ਹੀ ਗੱਲ ਕਰਨੀ ਹੈ ਕਿ ਉਹਨਾਂ ਨੇ ਕਿਹਾ ਕਿ ਮੈਂ ਬੀਰਵਾਲ ਦਿਵਸ ਜਿਹੜਾ ਹੈ ਛੋਟੇ ਸਾਹਿਬਜ਼ਾਦਿਆਂ ਨਾਮ ਲੈ ਕੇ, ਸਾਹਿਬਜ਼ਾਦਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਜਿਹੜਾ ਹੈ ਜ਼ੋਰਾਵਰ ਸਿੰਘ, ਮੈਂ ਉਹਨਾਂ ਦੇ ਲਈ ਜਾਣਾ ਸ਼ਿਰਕਤ ਕਰੂੰਗਾ ਅੱਜ। ਇਹ ਉਹਨਾਂ ਨੇ ਕਿਹਾ ਬੀਰਵਾਲ ਦਿਵਸ ਅੱਜ ਸਰਕਾਰ ਮਨਾ ਰਹੀ ਹੈ, ਇਹ ਤੁਹਾਨੂੰ ਪਤਾ ਹੈ। ਔਰ ਇੱਕ ਗੱਲ ਮੋਦੀ ਸਾਹਿਬ ਨੇ ਹੋਰ ਕਹੀ, ਉਹ ਮੈਂ ਇਹਨਾਂ ਦਾ ਟਵੀਟ ਦੇਖ ਰਿਹਾ ਸੀ। ਇਹਨਾਂ ਦੀ ਟੀਮ ਅੱਜ ਕੱਲ ਪੂਰਾ ਜ਼ੋਰ ਲਾ ਰਹੇ ਨੇ ਪੰਜਾਬੀਆਂ ਨੂੰ ਖਿੱਚਣ ਲਈ। ਇਹਨਾਂ ਦਾ ਪੰਜਾਬੀ 'ਚ ਟਵੀਟ ਸੀ ਕਿ ਜਿਹੜੇ ਲੇਖ ਮੁਕਾਬਲੇ ਕਰਵਾਏ ਜਾ ਰਹੇ ਨੇ ਸਾਹਿਬਜ਼ਾਦਿਆਂ ਦੇ ਲਈ ਤੇ ਤੁਸੀਂ ਸਾਰੇ ਉਹਨਾਂ ਦੇ ਵਿੱਚ ਹਿੱਸਾ ਲਓ। ਉਹਨਾਂ ਨੇ ਕਿਹਾ ਕਿ ਇਹਨਾਂ ਲੇਖ ਮੁਕਾਬਲਿਆਂ ਦੇ ਵਿੱਚ ਤੁਹਾਨੂੰ ਆਉਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਨਾ, ਕਈ ਕਿਸਮ ਦੀਆਂ ਜਿਹੜੀਆਂ ਗੱਲਾਂ ਇਹਨਾਂ ਦਿਨਾਂ 'ਚ ਜਦੋਂ ਦੇਸ਼ ਵੱਲੋਂ ਬੀਰਵਾਲ ਦਿਵਸ ਮਨਾਇਆ ਜਾ ਰਿਹਾ ਹੈ, ਉਸ ਵੇਲੇ ਲੇਖਾਂ ਦਾ ਮੁਕਾਬਲਾ ਤਾਂ ਕਿ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜਦੋਂ ਲੇਖ ਲਿਖਣਗੇ ਤਾਂ ਉਹਨਾਂ ਨੂੰ ਉਹ ਇਤਿਹਾਸ ਪੜ੍ਹਨਗੇ, ਉਹਨਾਂ ਨੂੰ ਪਤਾ ਲੱਗੇਗਾ ਕਿ ਸਾਹਿਬਜ਼ਾਦਿਆਂ ਨੇ ਕਿਉਂ ਸ਼ਹੀਦੀ ਦਿੱਤੀ, ਕਿਸ ਉਮਰ 'ਚ ਦਿੱਤੀ। ਤੋ ਇਹ ਲੇਖ ਮੁਕਾਬਲੇ ਜਿਹੜੇ ਜਿੱਤਣ ਕੇ ਤਿੰਨ ਨਾਮ ਰੱਖੇ ਹੋਏ ਨੇ, ਉਹਦੇ 'ਚ 10-10 ਹਜ਼ਾਰ ਰੁਪਏ ਦੇ, 8-8 ਹਜ਼ਾਰ ਰੁਪਏ ਦੇ ਤੇ 6-6 ਹਜ਼ਾਰ ਰੁਪਏ ਦੇ। ਇੱਕ ਹੈ ਇਨਾਮ ਦੀ ਜਿਹੜੀ ਗੱਲ ਨਹੀਂ ਹੈ ਜਾਂ ਰਕਮ ਦੀ ਗੱਲ ਨਹੀਂ, ਗੱਲ ਤਾਂ ਇਹ ਹੈ ਕਿ ਸਾਰੇ ਦੇਸ਼ ਦੇ ਵਿੱਚ ਇਹ ਮੁਕਾਬਲੇ ਜਿਹੜਾ ਸਾਡਾ ਸੱਭਿਆਚਾਰਕ ਮੰਤਰਾਲਾ ਉਹ ਕਰਵਾ ਰਿਹਾ ਹੈ। ਹੋਰ ਵੀ ਕੁਛ ਡਿਜੀਟਲ ਪ੍ਰੋਗਰਾਮ ਵੀ ਨੇ, ਏਅਰਪੋਰਟਸ ਤੇ ਨੇ, ਰੇਲਵੇ ਸਟੇਸ਼ਨਾਂ ਤੇ। ਲੇਕਿਨ ਕੱਲ ਜਦੋਂ ਬੱਚਿਆਂ ਨੇ, 300 ਤੋਂ ਵੱਧ ਬੱਚਿਆਂ ਨੇ ਅੱਜ ਜਦੋਂ ਬੀਰਵਾਲ ਦਿਵਸ ਦਾ ਕੀਰਤਨ ਕਰਨਾ, ਉਹਦੇ 'ਚ ਅਮਿਤ ਸ਼ਾਹ ਔਰ ਮੋਦੀ ਸਾਹਿਬ ਨੇ ਵੀ ਜਾਣਾ ਹੈ। ਇਹ ਤਾਂ ਹੈ ਇੱਕ ਪੱਖ ਜਿਹੜਾ ਕਿ ਬੀਰਵਾਲ ਦਿਵਸ ਮਨਾ ਰਹੀ ਹੈ ਸਰਕਾਰ, ਲੇਕਿਨ ਇਹਦਾ ਨਾਮ ਦਾ ਵਿਰੋਧ ਹੋ ਰਿਹਾ। ਕਿਹਦੇ ਨਾਮ ਦਾ ਵਿਰੋਧ ਕੀਤਾ? ਸਭ ਤੋਂ ਪਹਿਲਾਂ ਤਾਂ ਜਿਹੜਾ ਹੈ ਉੱਚੀ ਸੁਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦਾ ਵਿਰੋਧ ਕਰ ਰਹੀ ਹੈ। ਉਹ ਇਹ ਕਹਿ ਰਹੇ ਨੇ, ਵੈਸੇ ਤਾਂ ਅਕਾਲ ਤਖਤ ਸਾਹਿਬ ਵੱਲੋਂ ਵੀ ਇਹ ਕਿਹਾ ਗਿਆ, ਮਤਲਬ ਸਾਡੀਆਂ ਦੋ ਵੱਡੀਆਂ ਸੰਸਥਾਵਾਂ ਇਸ ਦਾ ਵਿਰੋਧ ਕਰ ਰਹੀਆਂ ਨੇ ਨਾਮ ਦਾ। ਉਹ ਕਹਿੰਦੇ ਕਿ ਇਹ ਬੀਰਵਾਲ ਦਿਵਸ ਨਹੀਂ, ਇਹ ਸਾਹਿਬਜ਼ਾਦਾ ਸ਼ਹਾਦਤ ਦਿਵਸ ਮਨਾਉਣਾ ਚਾਹੀਦਾ ਹੈ। ਉਹਨਾਂ ਨੇ ਪਹਿਲਾਂ ਵੀ ਕਈ ਵਾਰ ਇਹ ਅਪੀਲ ਕੀਤੀ ਸੀ, ਇਹ ਸੁਣੀ ਵੀ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਸਾਹਿਬਜ਼ਾਦੇ ਜਿਹੜੇ ਨੇ ਆਮ ਬਾਲ ਨਹੀਂ ਸੀ, ਉਹਨਾਂ ਬੱਚਿਆਂ ਵਰਗੇ ਨਹੀਂ ਸੀ, ਇਹ ਗੱਲ ਉਹਨਾਂ ਦੀ ਠੀਕ ਹੈ। ਉਹ ਇਹ ਕਹਿ ਰਹੇ ਨੇ ਕਿ ਅਸੀਂ ਤਾਂ ਸਤਿਕਾਰ ਵਜੋਂ ਇਹਨਾਂ ਨੂੰ ਬਾਬਾ ਜੀ ਕਹਿੰਦੇ ਹਾਂ। ਬਿਲਕੁਲ ਸਹੀ ਗੱਲ ਹੈ, ਉਮਰ ਭਾਵੇਂ ਛੋਟੀ ਹੈ ਪਰ ਅਸੀਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ ਹਾਂ, ਇਹਦੇ 'ਚ ਵੀ ਕੋਈ ਦੋ ਰਾਵਾ ਨਹੀਂ। ਲੇਕਿਨ ਉਹਨਾਂ ਨੇ ਲੌਜਿਕ ਜਿਹੜਾ ਦਿੱਤਾ ਕਿ ਤੁਸੀਂ ਇਹਨੂੰ ਸਾਹਿਬਜ਼ਾਦਾ ਦਿਵਸ ਮਨਾਓ ਤੇ ਨਾਲ ਹੁਣ ਜਿਹੜਾ ਧਾਮੀ ਸਾਹਿਬ ਨੇ ਕੱਲ੍ਹ ਕਿਹਾ ਕਿ ਇਹ ਜਾਣਬੁੱਝ ਕੇ ਸਰਕਾਰ ਕਰ ਰਹੀ ਹੈ, ਇਹ ਸਿੱਖ ਹਿਸਟਰੀ ਨੂੰ
ਜਿਹੜਾ ਹੈ ਡਿਸਟੋਰਟ ਕਰ ਰਹੀ ਹੈ, ਰਲਗੜ ਕਰ ਰਹੀ ਹੈ ਇਸ ਕਿਸਮ ਦੀ ਗੱਲ। ਪਰ ਹੁਣ ਗੱਲ ਤਾਂ ਇਹ ਹੈ ਕਿ ਇੱਕ ਟਾਈਮ ਸੀ ਜਦੋਂ ਆਪਾਂ ਕਹਿੰਦੇ ਸੀ ਕਿ ਪੰਡਿਤ ਨਹਿਰੂ ਦਾ ਕੀ ਲਿੰਕ ਹੈ ਚਿਲਡਰਨ ਡੇ ਨਾਲ, ਆਪਾਂ ਨੂੰ ਬਾਲ ਦਿਵਸ ਇਸ ਦਿਨ ਮਨਾਉਣਾ ਚਾਹੀਦਾ। ਇਹ ਗੱਲ ਉਸ ਵੇਲੇ ਜਦੋਂ ਇਹ ਸਾਰਾ ਕੁਛ ਸੀ ਸ਼੍ਰੋਮਣੀ ਅਕਾਲੀ, ਜਦੋਂ ਇਹ ਹੋਇਆ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਾਧ ਸੀ ਧਾਮੀ ਸਾਹਿਬ ਭਾਰਤੀ ਜਨਤਾ ਪਾਰਟੀ ਨਾਲ, ਉਸ ਵੇਲੇ ਕਿੰਨਾ ਕੁ ਵਿਰੋਧ ਹੋਇਆ। ਅਸਲ ਗੱਲ ਤਾਂ ਸਿਆਸਤ ਤਾਂ ਹੋ ਰਹੀ ਹੈ, ਹੁਣ ਦਿੱਲੀ ਕਮੇਟੀ ਹੈ ਜਿਹੜੀ ਇਹਦੇ ਨਾਲ ਹੈ, ਦਿੱਲੀ ਕਮੇਟੀ ਮਨਜਿੰਦਰ ਸਿੰਘ ਸਿਰਸਾ, ਹਰਮੀਤ ਸਿੰਘ ਕਾਲਕਾ ਤੇ ਬਹੁਤ ਸਾਰੇ ਦਿੱਲੀ ਦੇ ਸਿੱਖ, ਉਹਨਾਂ ਦਾ ਇੱਕ ਆਪਣਾ ਲੌਜਿਕ ਹੈ, ਜਿਵੇਂ ਧਾਮੀ ਸਾਹਿਬ ਦਾ ਲੌਜਿਕ ਹੈ ਜਾਂ ਜਿਵੇਂ ਅਕਾਲ ਤਖ਼ਤ ਸਾਹਿਬ ਨੇ ਕਿਹਾ, ਇਹਨਾਂ ਦਾ ਦਿੱਲੀ ਵਾਲਿਆਂ ਦਾ ਕੀ ਲੌਜਿਕ ਹੈ। ਉਹ ਕਹਿੰਦੇ ਸਾਰੀ ਦੁਨੀਆਂ ਨੂੰ ਪਤਾ ਲੱਗੂਗਾ, ਸਾਹਿਬਜ਼ਾਦੇ ਸ਼ਬਦ ਸਾਡੇ ਲਈ ਹੈ, ਵੀਰ ਬਾਲ ਦਿਵਸ ਦੀ ਜਦੋਂ ਅਸੀਂ ਗੱਲ ਕਰਾਂਗੇ ਗੱਲ ਤਾਂ ਉਹਨਾਂ ਦੀ ਹੋਣੀ ਹੈ, ਸਾਹਿਬਜ਼ਾਦਿਆਂ ਦੀ ਹੋਣੀ ਹੈ, ਉਹ ਇਹ ਕਹਿ ਰਹੇ ਨੇ। ਸੋ ਇਹ ਆਪਣੇ ਆਪ ਦੇ ਵਿੱਚ ਜਦੋਂ ਸਾਰਾ ਦੇਸ਼ ਅੱਜ ਨਮਨ ਕਰ ਰਿਹਾ ਹੈ ਉਸ ਵੇਲੇ ਸਿੱਖ ਕੌਮ ਆਪਸ ਚ ਲੜ ਰਹੀ ਹੈ, ਦੁਬਦਾ ਚ ਹੈ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਖੈਰ ਇੱਕ ਗੱਲ ਹੋਰ ਦੱਸਦੇ ਆ, ਇਹ ਜੋ ਮਰਜ਼ੀ ਕਹੀ ਜਾਣ, ਲੋਕਾਂ ਦੇ ਮਨਾਂ ਚ, ਸੰਗਤ ਦੇ ਮਨਾਂ ਚ ਜਿੰਨੀ ਸ਼ਰਧਾ ਹੈ, ਲੱਖਾਂ ਲੋਕ ਇਸ ਠੰਡ ਦੇ ਵਿੱਚ ਫਤਿਹਗੜ੍ਹ ਸਾਹਿਬ ਨੂੰ ਬਹੀਰ ਘੱਤ ਰਹੇ ਨੇ। ਅੱਜ 3 ਦਿਨ ਦਾ ਜਿਹੜਾ ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ੁਰੂ ਹੋ ਰਿਹਾ ਹੈ, ਔਰ ਇਸ ਵਾਰ ਮੈਂ ਸੁਣ ਰਿਹਾ ਸੀ ਕਿ ਪੁਲਿਸ ਵਾਲੇ ਆਏ ਵਾਰੀ ਕਹਿੰਦੇ ਨੇ ਕਿ ਅਸੀਂ ਬਹੁਤ ਵਧੀਆ ਪ੍ਰਬੰਧ ਕੀਤੇ ਨੇ, ਡਰੋਨ ਰਾਹੀਂ ਕੀਤੇ ਨੇ, ਜੋ ਵੀ ਹੈ ਇੱਥੇ ਜਦੋਂ ਸੰਗਤ ਆਉਂਦੀ ਹੈ। ਇਹ ਗੱਲ ਮੇਰੇ ਯਾਦ ਆ ਜਾਂਦੇ ਨੇ ਇੱਥੋਂ ਦੇ ਉਸ ਵੇਲੇ ਦੇ ਡਿਪਟੀ ਕਮਿਸ਼ਨਰ SK ਆਹਲੂਵਾਲੀਆ, ਮੈਂ ਮਿਲਣ ਗਿਆ, ਸੱਚਮੁੱਚ ਹੀ ਥੱਲੇ ਪਏ ਸੀ, ਕਹਿੰਦੇ ਮੈਂ ਇਹਨਾਂ ਦਿਨਾਂ ਚ ਮੰਜੇ ਤੇ ਨਹੀਂ ਸੌਂਦਾ। ਤੇ ਫਿਰ ਉਹਨਾਂ ਨੇ ਜਿਹੜੇ ਇੱਥੇ ਇਹਦਾ ਰੂਪ ਬਦਲਿਆ, ਅੱਗੇ ਤਾਂ ਇੱਥੇ ਨਾਚ ਗਾਣੇ, ਉਹ ਜਿਵੇਂ ਮੇਲੇ ਹੁੰਦੇ ਨੇ ਮੇਲਾ ਬਣਾਇਆ ਜਾਂਦਾ ਸੀ, ਅਸਲ ਦੇ ਵਿੱਚ ਸ਼ਹੀਦੀ ਜੋੜ ਮੇਲ ਉਦੋਂ ਬਾਅਦ ਹੋਇਆ ਵੀ ਆਪਾਂ ਨਾ ਮਠਿਆਈਆਂ ਵੰਡੀਏ ਨਾ ਕਰੀਏ, ਇਹ ਤਾਂ ਸੋਗ ਦੇ ਦਿਨ ਨੇ, ਅਰਦਾਸੀ ਦੇ ਦਿਨ ਨੇ ਸਾਡੇ ਲਈ, ਇਹਨੂੰ ਆਪਾਂ ਉਸ ਤਰੀਕੇ ਨਾਲ ਮਨਾਈਏ। ਤੋ ਇਹ ਉਸ ਤਰੀਕੇ ਨਾਲ ਮਨਾਇਆ ਜਾਂਦਾ ਹੈ, ਸਿਰਫ ਤੇ ਸਿਰਫ ਜਾ ਕੇ ਸ਼ਰਧਾ ਦੇ ਫੁੱਲ ਭੇਟ ਕਰੋ। ਪਹਿਲਾਂ ਇੱਕ ਲਾਈਨ ਮੈਂ ਸੁਣਦਾ ਜਦੋਂ ਕਾਨਫਰੰਸਾਂ ਹੁੰਦੀਆਂ ਸੀ ਨਾ ਇੱਥੇ, ਸਿਰਫ ਇੱਕ ਲਾਈਨ ਬੋਲਦਾ ਸੀ ਕੋਈ ਲੀਡਰ ਜਾ ਕੇ ਕਿ ਮੈਂ ਜੀ ਇਹਨਾਂ ਨੂੰ ਸਤਿਕਾਰ ਭੇਟ ਕਰਦਾ, ਤੇ ਨਾਲ ਦੀ ਨਾਲ ਫਿਰ ਬਾਦਲ ਜਿਹੜਾ ਹੈ ਮਾਨ ਸਾਹਿਬ ਸਿਮਰਜੀਤ ਸਿੰਘ ਬਾਦਲਾਂ ਤੇ ਫਿਰ ਸਿਆਸੀ ਗੱਲਾਂ ਹੀ ਹੁੰਦੀਆਂ ਸੀ। ਇਹ ਵੀ ਚੰਗਾ ਹੋਇਆ ਕਿ ਇਸ ਕਿਸਮ ਦੀ ਸਿਆਸਤ ਤੋਂ ਹਾਲ ਦੀ ਘੜੀ 3 ਦਿਨ ਲਈ ਤਾਂ ਇਹ ਇੱਥੋਂ ਰਾਹਤ ਮਿਲੀ ਹੈ ਲੋਕਾਂ ਨੂੰ, ਸਿਰਫ ਤੇ ਸਿਰਫ ਸ਼ਰਧਾ ਦੇ ਨਾਲ ਇਸ ਸ਼ਰਧਾਂਜਲੀ ਭੇਟ ਹੋਏਗੀ। ਪਹਿਲੇ ਦਰਸ਼ਕੋ ਖਬਰਾਂ ਦਾ ਸਿਲਸਿਲਾ ਆਪਾਂ ਜਾਰੀ ਰੱਖਣਾ ਹੈ, ਲੇਕਿਨ ਇੱਕ ਬ੍ਰੇਕ ਲੈ ਲਈਏ ਪਹਿਲਾਂ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਫੇਰ ਸਵਾਗਤ। ਦੇਖੋ ਜੋ ਕੁਛ ਚੱਲ ਰਿਹਾ ਹੈ, ਜੀਰਾ ਸ਼ਰਾਬ ਫੈਕਟਰੀ ਜਾਂ ਮਨਸੂਰ ਵਾਲ ਕਲਾ ਸ਼ਰਾਬ ਫੈਕਟਰੀ, ਮਾਲ ਬਰੋਜ ਪ੍ਰਾਈਵੇਟ ਲਿਮਿਟਡ, ਜੋ ਮਰਜ਼ੀ ਕਹਿ ਲਓ, ਫੈਕਟਰੀ ਨੂੰ ਬੰਦ ਕਰਾਉਣ ਲਈ ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਨੇ ਕਮਰ ਕਸੀ ਹੋਈ ਹੈ। ਹੁਣ ਤਾਂ ਮੈਂ ਦੇਖ ਰਿਹਾ ਸੀ ਕਿ ਜੀਰਾ ਦਾ ਜਿਹੜਾ ਧਰਨਾ ਹੈ ਲਾਇਆ ਹੋਇਆ, ਉਹਦੇ ਵਿੱਚ ਹੁਣ ਤਾਂ ਸਾਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਸ਼ਾਮਿਲ ਹੋਣ ਫਿਰਦੀਆਂ ਨੇ, ਤੇ ਉਹ ਕੁਲ ਹਿੰਦ ਕਿਸਾਨ ਸਭਾ ਦੇ ਪ੍ਰਧਾਨ ਨੇ ਜਿਹੜੇ ਰੁਦਰ ਸਿੰਘ ਮਾਨਸਾ, ਉਹ ਕਹਿੰਦੇ ਜੀ ਜਿਸ ਤਰ੍ਹਾਂ ਧੱਕਾ ਕਰ ਰਹੀ ਹੈ ਸਰਕਾਰ ਇੱਥੇ, ਤੇ ਹੁਣ ਸਾਰੀਆਂ ਕਿਸਾਨ ਜਥੇਬੰਦੀਆਂ ਇੱਧਰ ਆ ਰਹੀਆਂ ਨੇ। ਖੈਰ ਜਿਹੜੀਆਂ ਕਿਸਾਨ ਜਥੇਬੰਦੀਆਂ ਉੱਥੇ ਬੈਠੀਆਂ ਨੇ ਉਹਨਾਂ ਨੇ ਕੱਲ੍ਹ ਮੀਟਿੰਗ ਵੀ ਕੀਤੀ ਹੈ, ਲੇਕਿਨ ਮੈਂ ਤੁਹਾਨੂੰ ਇੱਥੇ ਦੱਸਦਾ ਕਿ ਕਈ ਅਖਬਾਰਾਂ ਦੇ ਵਿੱਚ ਇਹ ਖਬਰ ਤੁਹਾਨੂੰ ਸ਼ਾਇਦ ਨਾ ਮਿਲੇ ਕਿ ਕਿਸਾਨਾਂ ਨੇ ਵੀ ਯੂ ਟਰਨ ਲੈ ਲਿਆ ਕੱਲ੍ਹ, ਜਿਵੇਂ ਪੋਲੀਟੀਕਲ ਬੰਦੇ ਲੈਂਦੇ ਨੇ। ਉਹਨਾਂ ਨੇ ਜਦੋਂ ਉਹਨਾਂ ਨੂੰ ਪਹਿਲਾਂ ਤਾਂ ਮੰਗ ਇਹ ਕੀਤੀ ਸੀ ਕਿ ਜਿਹੜੇ ਬੰਦੇ ਸਾਡੇ ਫੜੇ ਨੇ ਉਹਨਾਂ ਨੂੰ ਛੱਡੋ, ਉਹਨਾਂ ਜਦੋਂ ਪੁਲਿਸ ਨੇ 44 ਬੰਦੇ ਛੱਡਤੇ, ਲੇਕਿਨ ਉਦੋਂ ਬਾਅਦ ਵੀ ਯੂ ਟਰਨ ਲੈਣਾ, ਮੈਂ ਜਾ ਕੇ ਦੱਸਦਾ। ਪਹਿਲਾਂ ਤਾਂ ਇਹ ਦੱਸਾਂ ਕੱਲ ਹੋਇਆ ਕੀ, ਕੱਲ ਦੇਖੋ ਦੋ
घटनावां उत्थों दीआं जिक्र करन वाला है। जिहड़ियां जांच कमेटियां बनाईआं सी उन्हां ने उत्थों दे डीसी बीबी अमृत कौर है उहदे नाल ते एसएसपी कवरदीप कौर नाल, ये जिहड़े भी जांच अधिकारी ने उन्हां नाल मीटिंग कीती ते उन्हां नाल गल्लां बातां लोकां दीआं भी ते उन्हां दे शिकायतां भी सुनीआं। लेकिन हुण जिहड़ी लड़ाई लड़ रहे ने ਉਹ ਕਹਿੰਦੇ ਵੀ ਸਾਨੂੰ ਤਾਂ ਦੋ ਕਮੇਟੀਆਂ ਤੁਸੀਂ ਹੋਰ ਬਣਾਓ। ਪਹਿਲੀ ਤਾਂ ਮੰਗ ਉਹਨਾਂ ਨੇ ਇਹ ਕੀਤੀ, ਇੱਕ ਤਾਂ ਕਮੇਟੀ ਐਸੀ ਬਣਾਓ ਜਿਹਦੇ ਵਿੱਚ ਮਨੁੱਖਾਂ ਦੀ ਜਿਹੜੀ ਸਿਹਤ ਹੈ ਉਹਦੀ ਜਾਂਚ ਹੋਵੇ ਤੇ ਦੂਜੀ ਹੋਵੇ ਵਾਤਾਵਰਣ ਸਟੇਟਸ ਦੀ, ਇਨਵਾਇਰਮੈਂਟ ਦੀ। ਫਿਰ ਉਹਨਾਂ ਨੇ ਆਪਦੇ ਬੰਦੇ ਵੀ ਦੱਸੇ ਵੀ ਅਸੀਂ ਕਿਹੜੇ ਬੰਦੇ ਪਾਉਣੇ ਚਾਹੁੰਦੇ ਹਾਂ, ਜਿਵੇਂ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਰਜਿਸਟਰਾਰ ਰਹੇ ਡਾਕਟਰ ਪਿਆਰੇ ਲਾਲ ਗਰਗ ਨੂੰ ਕਹਿੰਦੇ ਅਸੀਂ ਪਾ ਦਾਂਗੇ, ਡਾਕਟਰ ਦਲੇਰ ਸਿੰਘ ਮਲਤਾਨੀ ਬੜਾ ਤਿੱਖਾ ਬੋਲਦੇ ਨੇ, ਜਗਜੀਤ ਸਿੰਘ ਪੰਡੋਰੀ ਨੂੰ ਤੇ ਗੁਰਜੰਤ ਸਿੰਘ ਸਰਪੰਚ ਰਟੌਲ ਨੂੰ ਇਹ ਕਹਿੰਦੇ ਅਸੀਂ ਪਾਵਾਂਗੇ। ਦੂਜੇ ਪਾਸੇ ਵੀ ਉਹਨਾਂ ਨੇ ਕਈ ਸਾਹਿਤਕਾਰ ਗੁਰਚਰਨ ਸਿੰਘ ਨੂਰਪੁਰ ਹੈ ਕੱਲ ਨੂੰ ਵੀ ਉਹਨੂੰ ਪਾਉਣਾ ਹੈ, ਬਲਵਿੰਦਰ ਸਿੰਘ, ਹਰਿੰਦਰ ਸਿੰਘ ਜੀਰਾ, ਇਹ ਜਿਹੜਾ ਹੈ ਉਹਨਾਂ ਨੇ ਦੋ ਕਮੇਟੀਆਂ ਦੀ ਮੰਗ ਕੀਤੀ ਹੈ। ਹੁਣ ਗੱਲ ਇੱਥੇ ਦੀ ਹੈ, ਮੈਂ ਇੱਕ ਖਬਰ ਦੇਖ ਰਿਹਾ ਸੀ ਜਿਹਦੇ ਵਿੱਚ ਕਿਸਾਨਾਂ ਨੇ ਕੀ ਕੀਤਾ, ਕਿਸਾਨ ਕਹਿੰਦੇ ਵੀ ਅਸੀਂ ਸਹਿਯੋਗ ਹਾਲੇ ਨਹੀਂ ਕਰਨਾ ਤੁਹਾਡਾ। ਕਿਉਂ ਨਹੀਂ ਕਰਨਾ? ਤੁਸੀਂ ਸਿਰਫ ਬੰਦੇ ਛੱਡੇ ਨੇ, ਹੋਰ ਮੰਗ ਉਹਨਾਂ ਦੀ ਕੀ ਹੈ? ਇਹਨਾਂ ਦਾ ਬੁਲਾਰਾ ਰੋਮੀ ਬਰਾੜ ਹੈ, ਉਹ ਕਹਿੰਦਾ ਜੀ ਅਸੀਂ ਤਾਂ ਉਦੋਂ ਸਹਿਯੋਗ ਕਰਾਂਗੇ ਜਦੋਂ ਸੀਐਮਓ ਇੱਕ ਨੋਟੀਫਿਕੇਸ਼ਨ ਜਾਰੀ ਕਰੂ। ਸੀਐਮਓ ਮਤਲਬ ਚੀਫ ਮਿਨਿਸਟਰ ਆਫਿਸ, ਮੁੱਖ ਮੰਤਰੀ ਦਾ ਦਫ਼ਤਰ ਜਾਂ ਮੁੱਖ ਮੰਤਰੀ ਕਹਿ ਲਓ, ਕੀ ਕਰੇ ਨੋਟੀਫਿਕੇਸ਼ਨ, ਉਹਦੇ ਚ ਕਹੇ ਕਿ ਜਿਹੜੇ ਵੀ ਕੇਸ ਹੁਣ ਤੱਕ ਦਰਜ ਹੋਏ ਨੇ ਬਿਜਲੀ ਚੋਰੀ ਦੇ ਉਹ ਅਸੀਂ ਰੱਦ ਕਰ ਰਹੇ ਹਾਂ। ਫਿਰ ਦੂਜੇ ਕੁਛ ਕੇਸਾਂ ਦੇ ਵਿੱਚ ਜਿਹੜੀਆਂ ਫਰਦਾਂ ਨੱਥੀ ਹੋ ਕੇ ਹਾਈ ਕੋਰਟ ਚ ਪਈਆਂ ਨੇ ਉਹ ਵੀ ਸਾਨੂੰ ਵਾਪਸ ਕਰੋ, ਜਾਰੀ ਕਰੋ। ਹੁਣ ਜਿੰਨਾ ਚਿਰ ਤੁਸੀਂ ਇਹ ਨਹੀਂ ਕਰਦੇ ਉਹਨਾਂ ਚਿਰ ਅਸੀਂ ਸਹਿਯੋਗ ਨਹੀਂ ਕਰਦੇ। ਇੱਕ ਤਾਂ ਉਹਨਾਂ ਨੇ ਇਹ ਕਿਹਾ, ਨਵੀਆਂ ਮੰਗਾਂ ਨੇ, ਪਹਿਲਾਂ ਤਾਂ ਅਸਲਾ ਬਹਾਲ ਕਰਨ ਦੀ ਮੰਗ ਸੀ, ਹੁਣ ਨਾਲ ਇਹ ਵੀ ਮੰਗਾਂ ਜੁੜ ਗਈਆਂ ਨੇ। ਤੇ ਫਿਰ ਇੱਕ ਹੋਰ ਗੱਲ ਵੀ ਉਹਨਾਂ ਨੇ ਕਹੀ, ਕਹਿੰਦੇ ਇਹ ਤੁਹਾਡੀ ਮਰਜ਼ੀ ਹੈ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਕੀ ਕਰਨਾ ਚਾਹੁੰਦੀ ਹੈ, ਨਹੀਂ ਤਾਂ ਮੰਗਲਵਾਰ ਤੋਂ ਅਸੀਂ ਰਾਜ ਭਰ ਦੇ ਵਿੱਚ ਹਾਈਵੇ ਜਾਮ ਕਰਾਂਗੇ। ਤੇ ਜਿਹੜੇ ਹਾਈਵੇ ਜਦੋਂ ਜਾਮ ਹੋਣਗੇ ਇਹਦੀ ਜ਼ਿੰਮੇਵਾਰੀ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਹੋਏਗੀ। ਇਹ ਅਸੀਂ ਕਹਿੰਦੇ ਸਾਡੀ ਤਾਂ ਇੱਕੋ ਇੱਕ ਮੰਗ, ਕਰੋ ਫੈਕਟਰੀ ਬੰਦ ਤੇ ਇਹ ਤੋਂ ਬਿਨਾ ਨਹੀਂ ਗੱਲ ਹੋਣੀ। ਵੈਸੇ ਤੁਹਾਨੂੰ ਦੱਸ ਦਈਏ ਜਿਹੜੇ ਪ੍ਰਦਰਸ਼ਨਕਾਰੀਆਂ ਦੀ ਫੋਟੋ ਤੁਸੀਂ ਦੇਖ ਰਹੇ ਹੋ ਹੁਣ, ਇਹ ਅਸਲ ਜੇਲ੍ਹ ਦੇ ਵਿੱਚੋਂ ਜਦੋਂ ਰਿਹਾਅ ਹੋ ਕੇ ਆਉਂਦੇ ਨੇ ਉਹਨਾਂ ਨੂੰ ਫਿਰ ਸਨਮਾਨ ਕੀਤਾ ਗਿਆ ਇਹਨਾਂ ਸਭ ਦਾ। ਔਰ ਵੈਸੇ ਉੱਥੇ ਇੱਕ ਹੋਰ ਵੀ ਕੰਟਰੋਵਰਸੀ ਹੋਈ, ਇਹ ਬੰਦੇ ਜਿਹੜੇ ਪ੍ਰਦਰਸ਼ਨਕਾਰੀ ਜੇਲ੍ਹ ਤੋਂ ਬਾਹਰ ਆਉਂਦੇ ਨੇ ਨਾ, ਉਦੋਂ ਇਹਨਾਂ ਦਾ ਸਨਮਾਨ ਕੀਤਾ ਗਿਆ। ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਲੀਡਰ ਵੀ ਪਹੁੰਚ ਗਏ ਉੱਥੇ ਸਨਮਾਨ ਕਰਨ ਜਾਂ ਰਿਸੀਵ ਕਰਨ, ਤੇ ਫਿਰ ਕਿਸਾਨਾਂ ਨੇ ਕੀਤਾ ਵਿਰੋਧ ਕਿ ਤੁਸੀਂ ਡੰਡੇ ਚਲਾਉਣ ਵਾਲੇ, ਤੁਹਾਡੀ ਸਰਕਾਰ ਘੁੱਟਣ ਵਾਲੀ, ਤੁਹਾਡੀ ਸਰਕਾਰ ਜੇਲ੍ਹ ਚ ਭੇਜਣ ਵਾਲੀ, ਇਹ ਤਾਂ ਸਾਡੀ ਹਿੰਮਤ ਹੈ ਕਿ ਸਾਡਾ ਇੱਕ ਹੈ ਜਿਹੜਾ ਅਸੀਂ ਬਾਹਰ ਕਢਾ ਲਏ, ਤੇ ਉਹਨਾਂ ਦਾ ਵੀ ਉਹਨਾਂ ਨੇ ਵਿਰੋਧ ਕੀਤਾ। ਖੈਰ ਸੰਯੁਕਤ ਕਿਸਾਨ ਮੋਰਚਾ ਜਾਂ ਭਾਰਤੀ ਕਿਸਾਨ ਯੂਨੀਅਨ ਅਗਰਾਹਾਂ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹ ਸਭ ਜਿਹੜੇ ਨੇ ਇਹ ਮਤਲਬ ਕਿ ਉੱਥੇ ਮੋਰਚਾ ਲਾਈ ਬੈਠੇ ਨੇ ਜਾਂ ਕਿਸਾਨਾਂ ਦੇ ਨਾਲ ਨੇ। ਮੈਂ ਇੱਕ ਹੋਰ ਵੀ ਉੱਥੋਂ ਦੇ ਸਰਪੰਚ ਗੁਰਮੇਲ ਸਿੰਘ ਦੀ ਇੱਕ ਸਟੇਟਮੈਂਟ ਦੇਖ ਰਿਹਾ ਸੀ, ਕਹਿੰਦੇ ਹਾਲੇ ਨਹੀਂ ਅਸੀਂ ਫੈਸਲਾ ਕੀਤਾ ਕਿ ਕਮੇਟੀਆਂ 'ਚ ਸ਼ਾਮਲ ਹੋਣਾ ਹੈ ਜਾਂ ਨਹੀਂ ਹੋਣਾ। ਇੱਥੇ ਇੱਕ ਗੱਲ ਹੋਰ ਦੱਸਣੀ ਹੈ ਕਿ ਸਾਡੀਆਂ ਸਰਕਾਰਾਂ, ਮੈਂ ਤੁਹਾਨੂੰ ਫਿਰ ਵਾਰ ਵਾਰ ਕਹਿ ਲਿਆ, ਜਦੋਂ ਵੀ ਇਹ ਕੁਛ ਆਉਂਦਾ ਹੈ ਇਕੱਲੀ ਮਾਨ ਸਰਕਾਰ 'ਚ ਨਾ ਪਾਈਏ। ਮਾਨ ਸਰਕਾਰ ਦੀਆਂ ਗਲਤੀਆਂ ਦੱਸਦੀਆਂ ਕਿ ਜੀ 5 ਮਹੀਨੇ ਜਦੋਂ ਲੋਕ ਉੱਥੇ ਬੈਠੇ ਸੀ ਉਦੋਂ ਕਿਉਂ ਨੀ ਕੁਛ ਕੀਤਾ, ਹੁਣ ਕਿਉਂਕਿ ਹਾਈ ਕੋਰਟ ਨੂੰ ਇਹ ਰਿਪੋਰਟ ਦੇਣੀ ਹੈ, ਕਮੇਟੀਆਂ ਵੀ ਬਣ ਗਈਆਂ ਔਰ ਕਿਸਾਨਾਂ ਨੂੰ ਛੱਡਿਆ ਵੀ ਗਿਆ, ਤੇ ਕਿਸਾਨਾਂ ਨੂੰ ਵੀ ਲੱਗਿਆ ਕਿ ਵੀ ਹੁਣ ਜਿਹੜਾ ਹੈ ਤੰਦੂਰ ਭਖਦਾ ਹੈ, 2 ਰੋਟੀਆਂ ਹੋਰ ਵਾਧੂ ਲਾ ਲਈਏ, ਉਹਨਾਂ ਨੇ ਹੋਰ ਮੰਗਾਂ ਨਾਲ ਜੋੜਤੀਆਂ। ਇਹ ਤਾਂ ਗੱਲ ਆਪਾਂ ਨੂੰ ਨਜ਼ਰ ਆਉਂਦੀ ਹੈ, ਪਰ ਅਗਲੀ ਗੱਲ ਵੀ ਤਾਂ ਦੇਖ ਲਈਏ ਕਿ ਪਹਿਲੀਆਂ ਸਰਕਾਰਾਂ ਨੇ ਕੀ ਕੀਤਾ ਹੈ। ਮੈਂ ਨਹੀਂ ਕਹਿ ਰਿਹਾ
एक रिपोर्ट यह दसदी है कि पहला भी पता सी सरकारां नूं जिहड़ियां हुण आम आदमी पार्टी के खिलाफ बोल रहे ने ना कि किसानां दे हक च बोल रहे ने, उन्होंने की किया असल दे विच ये गल एक जिहड़ी दसी जगदीप सिंह नकई ने, ये उदों विधानसभा के मैंबर सी। ये गल है 20 दसंबर 2007 दी। असल जदों ये 2007 च रौला पै रहा है, तुसीं ये अंदाजा लाओ कि विधानसभा च रौला पिया कि जिहड़ी शराब जिहड़ियां शराब फैक्ट्रियां ने प्रदूषण फैला रहियां ने, ते फिर एक 11 मैंबर कमेटी बनाई गई जिन्हां नूं तुसीं देखा नकई साहब की अगवाई दे विच विधानसभा की कमेटी जिहड़ी MLA की कमेटी कहिंदे जिहनूं, ते ये कमेटी ने कम भी किया, कमाल है, ऑन रिकॉर्ड है, रिपोर्ट भी सदन च रखी। मतलब के अक्टूबर 2010 नूं इन्हां ने मुकम्मल करके अपनी रिपोर्ट सदन च रखती। नकई साहब कह रहे कि सारिया फैक्ट्रियां का दौरा किया जिहड़ियां भी पंजाब च लगियां सी। ये भी उदो जिहड़ी है इहदा जिहड़ा आ मसला हुण उठा है इहदे बारे पहला कह चुकी है कमेटी। मैं जदों इन्हां दी रिपोर्ट देखी, इन्होंने तो प्रदूषण कंट्रोल बोर्ड से भी उंगल चुकी इस कमेटी ने कि वो तो पहला भी पता सी, हुण भी कह रहे हैं कि सर्टिफिकेट किवें जिहड़े जारी किए जाते हैं। जिहड़े आले दुआले के पिंड होंगे ने ना, जिथे भी शराब फैक्ट्री लगती है, उदे धरती हेठला पानी खराब हो जाता है। ये गल नकई कमेटी ने कही सी। ते जिहड़ियां हुण गल ये है भी आ जिहड़ियां पोल्यूशन बोर्ड बारे उत्थे एक लाइन कही है कि ये एजेंसियां तां फैक्ट्री मालकां दे हाथ च खेडदियां ने। भाई जिधरों 4 पैसे मिल रहे ने एजेंसियां ने, उधर जाना लोग मरदे ने, मरन आपां दे ही रहे। तो ये जिहड़ी शराब सनत है ना, ये फसलां भी खराब कर रही है, नस्लां भी कर रही है। बदबू मक्खी मच्छर का जिक्र भी एक कमेटी ने किया है। बदबू तां भी सच्ची गल है, इत्थे पटियाले लागे जदों असीं निकलदे आ सानूं पता लगदा जदों शराब फैक्ट्री मैन वाली ते निकलदे आ, ते फिर एक होर कमाल है इहदे च, उहदे च हुण रहे निर्मल सिंह कालो भी सी। कालो साहब नूं स्कॉटलैंड गए, उह इक कमेटी गई जाके भी उत्थे दौरा करिए किवें इहदा हो सकदा है, लेकिन उहदी रिपोर्ट जिहड़ी है रखी सी उहदा असर की पिया। हुण इहदा जवाब अकाली देणगे, कांग्रेसी देणगे, ते हुण तीजी सरकार आम आदमी पार्टी दी है। असल दे विच रौला तां इही है, अकाउंटेबिलिटी नहीं। ये तो बड़े मौके ते आ गई गल, इहदा मतलब पहला बहुत कुछ चल रहा है जिहड़ा नहीं चलना चाहीदा सी। जे किते मौके ते उस वेले कुछ कीता होंदा तां हालात इत्थे तक ना पहुंचते। हुण आपां इक होर खबर लईए, वह भी क्योंकि पंजाब दे विच किसानां दीआं खबरां तों बिना गल अगे तुरनी नहीं। आम आदमी पार्टी नूं भी इस गल का पता है, जलालाबाद दे लागे जिथे सुखबीर सिंह बादल अपने आप नूं समझदे ने कि मैं तां उत्थों मैनूं कोई हरा नहीं सकदा, पिंड बगे के खियाड़ है उत्थे 309 एकड़ जमीन है, उत्थे भी पक्का मोर्चा है, ठंड च लग गया जी। कड़ाके दी ठंड ते पक्के मोर्चे, चाहे ट्रैक जिहड़े ट्रक ऑपरेटर लाई बैठे ने ते भावें हुण किसान लाई बैठे ने, ये पक्का मोर्चा क्यों लग्या? ये एक विलेज कॉमन लैंड एक्ट अपना 1961 दा, उहदे तहत पंचायत दियां जमीना जां इह कह लो शामलात जमीना, हुण उह बहुत चिर तों जिहड़े किसान बाहर रहे ने, लेकिन सरकार कहिंदी है असीं हुण लैणियां ने। ये गल है, रौला तां ये है। हुण आम आदमी पार्टी सरकार ये गल कह रही है, मैं सुन रहा सी स्टेटमेंट किसान मजदूर संघर्ष कमेटी के प्रधान सतराम सिंह पन्नू दी, वो कहते जिहड़ा दावा सरकार जे कर रही है तां घट्टो घट 350 जिहड़े परिवार ने, सीमांत किसान ने, उन्होंने उजड़ जाना, ये नहीं असी होण देना। हुण की नहीं होण देना है तो तुसीं देख लो, लेकिन टकराव बड़ा तिखा हो रहा है। ये समझण वाली गल है कि टकराव चो निकलो की, ये अपने आप बहुत एक जिहड़ी है माड़ी गल। एक टकराव तां आपां पहले देख लिया लतीफपुर, लतीफपुर च जो कुछ होया वो कहते असीं तां नहीं कितने होर जाते, इत्थे लवांगे। और कमाल है, इन्हां नूं ये भी नहीं पता किन्ने घर उजाड़े ने, ये भी नहीं पता इन्हां चो ऐसी किन्ने ने, मतलब सरकार कर की रही है रब ही जानता है। तो इसे करके कई बारी गड़बड़ होंगी है। कुछ जिहड़ियां खबरां आपां अगले हिस्से च लैणियां ने, उन्हां च आपां तनीशा दा जिहड़ा सुसाइड है
ਉਹਦੀ ਵੀ ਗੱਲ ਕਰਨੀ ਹੈ ਤੇ ਕੀ ਉਹ ਲਵ ਜਹਾਦ ਸੀ ਜਿਹੜਾ ਮੁੰਡਾ ਸਿਜਾਨ ਫੜਿਆ ਹੈ ਉਹ ਕੀ ਹੈ, ਇਹ ਸਾਰੀ ਗੱਲ ਕਰਦੇ ਹਾਂ ਤੇ ਨਾਲ ਇੱਕ ਹੋਰ ਵੀ ਗੱਲ ਕਰਦੇ ਹਾਂ ਜਿਹੜਾ ਜਨਵੇਜਾ ਸਿੰਘ ਸੇਖੋਂ ਨੂੰ ਵੀ ਮਿਲ ਗਏ ਸੰਮਨ ਮਾਨ ਸਾਹਿਬ, ਹੋਰ ਕੁਝ ਕਰਨ ਇਹ ਸਰਕਾਰ ਇਸ ਮਾਮਲੇ ਚ ਨਹੀਂ ਪਿੱਛੇ ਹਟਦੀ। ਸਚਾਈ ਘੁਟਾਲੇ ਦੇ ਵਿੱਚ 30 ਦਸੰਬਰ ਨੂੰ ਬੁਲਾਇਆ ਸੇਖੋਂ ਸਾਹਿਬ ਨੂੰ, ਪਹਿਲਾਂ ਤੁਹਾਡੇ ਸਾਹਮਣੇ ਸ਼ਰਨਜੀਤ ਢਿੱਲੋਂ ਤੋਂ ਵੀ ਪੁੱਛਗਿੱਛ ਹੋਈ, ਤਿੰਨੇ ਅਫਸਰ ਜਿਹੜੇ ਨੇ KVS ਸਿੱਧੂ ਸਵਰਾਜ ਕੌਸ਼ਲਿਆ ਵਾਲੇ ਗਏ, ਲੇਕਿਨ ਪੰਨੂ ਸਾਹਿਬ ਪਹੁੰਚ ਚੁੱਕੇ ਸੀ ਉੱਥੇ ਤੇ ਹੁਣ ਨਵਜੋਤ ਸਿੰਘ ਸਿੱਧੂ ਦਾ ਪੱਕਾ ਹੋ ਗਿਆ ਕਿ 26 ਜਨਵਰੀ ਦੀ ਸ਼ਾਮ ਨੂੰ 7 ਵਜੇ ਨਵਜੋਤ ਸਿੰਘ ਸਿੱਧੂ ਨੇ ਆਉਣਾ ਹੈ ਤੇ ਨਵਜੋਤ ਸਿੰਘ ਸਿੱਧੂ ਨੂੰ ਮਿਲਣ ਵਾਲਿਆਂ ਦੀ ਗਿਣਤੀ ਵੀ ਵੱਧ ਰਹੀ ਹੈ। ਇਹਦਾ ਮਤਲਬ ਧੜੇਬੰਦੀ ਵੀ ਵੱਧ ਰਹੀ ਹੈ, ਇਹਦਾ ਮਤਲਬ ਇੱਕ ਧੜੇਬੰਦੀ ਜਿਹੜੀ ਬਠਿੰਡੇ ਚ ਦੇਖਣ ਨੂੰ ਮਿਲਦੀ ਹੈ, ਮਨਪ੍ਰੀਤ ਬਾਦਲ ਵੀ ਮਿਲ ਕੇ ਆਏ ਨੇ ਤੇ ਬਠਿੰਡਾ ਦਾ ਕਾਟੋ ਕਲੇਸ਼ ਕਾਫੀ ਵਧਿਆ ਹੋਇਆ ਹੈ ਕਿਉਂਕਿ ਮਨਪ੍ਰੀਤ ਬਾਦਲ ਤੇ ਰਾਜਾ ਵੜਿੰਗ ਇਹ ਦੋਨੇ ਆਮਣੇ ਸਾਹਮਣੇ ਜਾਂ ਇਹਨਾਂ ਦੇ ਸਮਰਥਕ ਆਮੋ ਸਾਹਮਣੇ ਨੇ, ਇਹ ਵੀ ਦੇਖਣ ਵਾਲੀ ਖਬਰ ਆਪਾਂ ਲੈਣੇ ਆ ਤੇ ਦੇਖਦੇ ਆ ਅੱਗੇ ਕੀ ਬਣਦਾ। ਵੈਸੇ ਕ੍ਰਿਕਟ ਦੇ ਵਿੱਚ ਹੁਣ ਥੋੜਾ ਜਿਹਾ ਰਾਹਤ ਮਿਲੀ ਹੈ, ਫਿਰ ਬੰਗਲਾਦੇਸ਼ ਨੂੰ ਹਰਾਇਆ, ਪਰ ਬੰਗਲਾਦੇਸ਼ ਨੂੰ ਕੋਈ ਏਡੀ ਵੱਡੀ ਗੱਲ ਨਹੀਂ ਹੈ, ਪਰ ਠੀਕ ਹੈ ਥੋੜਾ ਜਿਹਾ ਦੂਜੇ ਨੰਬਰ ਤੇ ਤਾਂ ਪਹੁੰਚਿਆ ਟੈਸਟ ਕ੍ਰਿਕਟ ਇੰਡੀਆ। ਤੇ ਇੱਕ ਅੱਜ ਖਬਰ ਹੋਰ ਮਿਲਣੀ ਹੈ ਕੁਲਦੀਪ ਸਿੰਘ ਧਾਲੀਵਾਲ ਨੇ, ਤੇ ਖਬਰ ਜਿਹੜੀ ਬਣਨੀ ਉਹ ਪਹਿਲਾਂ ਹੀ ਪਤਾ ਹੈ ਕਿ ਜੀ ਅਸੀਂ NRI ਦੀਆਂ ਪ੍ਰੋਬਲਮ ਹੱਲ ਕਰਾਂਗੇ, ਅਸੀਂ 2 ਵਾਰੀ ਮਿਲਿਆ ਕਰਾਂਗੇ ਉਹਨਾਂ ਦੀਆਂ ਸਮੱਸਿਆਵਾਂ ਲਈ, ਅਸੀਂ ਵੱਖਰੇ ਥਾਣੇ ਬਣਾਵਾਂਗੇ ਉਹਨਾਂ ਦੀਆਂ ਸਮੱਸਿਆਵਾਂ, ਅਸੀਂ ਫਾਸਟ ਟਰੈਕ ਕੋਰਟ ਬਣਾਵਾਂਗੇ, ਜੋ ਕੁਝ ਕਿਹਾ ਜਾ ਸਕਦਾ ਹੈ ਉਹ ਕਹਿੰਦੇ ਨੇ ਕਿਉਂਕਿ ਅੱਜ NRI ਪੰਜਾਬੀ ਮਿਲਣੀ ਫੇਰ ਹੈ, ਅੱਜ ਮੋਗਾ ਦੇ ਵਿੱਚ ਹੈ, ਇਹ ਵੀ ਗੱਲ ਕਰਾਂਗੇ ਤੇ ਨਾਲ ਫਿਰ ਆਪਾਂ ਇੱਕ ਕੋਰੋਨਾ ਦਾ ਜ਼ਿਕਰ ਕੱਲ ਕਈ ਦਿਨ ਹੋ ਗਏ ਪਹਿਲਾਂ ਕਰਦੇ ਸੀ, ਅੱਜ ਇਸ ਕਰਕੇ ਪਿੱਛੋਂ ਕਰ ਰਹੇ ਹਾਂ ਵੀ ਗੱਲ ਤਾਂ ਠੀਕ ਹੈ, ਸਾਰੀ ਦੁਨੀਆ ਕੋਰੋਨਾ ਨਾਲ ਦੋ ਹੱਥ ਹੋ ਰਹੀ ਹੈ, ਚੀਨ ਬੁਰੀ ਤਰੀਕੇ ਨਾਲ ਫਸਿਆ ਹੋਇਆ, ਲੇਕਿਨ ਮੋਦੀ ਸਾਹਿਬ ਜਿਹੜੇ ਨੇ ਖੁਦ ਕਾਫੀ ਐਕਟਿਵ ਨੇ ਇਸ ਮਾਮਲੇ ਦੇ ਵਿੱਚ, ਆਪਾਂ ਕਿਵੇਂ ਰੁਕਣਾ ਹੈ। ਹਾਲਾਂਕਿ ਜਿਹੜਾ BF7 ਹੈ ਉਹ ਇੰਨਾ ਭਾਰਤ ਲਈ ਘਾਤਕ ਨਹੀਂ, ਮੋਦੀ ਸਾਹਿਬ ਨੇ ਵੀ ਕੱਲ ਕਿਹਾ ਕਿ ਅਸੀਂ 220 ਕਰੋੜ ਟੀਕੇ ਵੀ ਲਵਾਏ ਨੇ, ਲੇਕਿਨ ਅਸੀਂ ਇਹਦਾ ਜ਼ਿਕਰ ਕਰਨਾ ਹੈ ਕਿਉਂਕਿ ਆਗਰਾ ਦੇ ਵਿੱਚ ਇੱਕ ਕੇਸ ਹੋਰ ਨਵਾਂ ਆਇਆ ਹੈ, ਬੰਦਾ ਚੀਨ ਤੋਂ ਆਇਆ ਸੀ ਉਹਨੂੰ ਜਿਹੜਾ ਹੈ ਉਹ ਪੋਜ਼ਿਟਿਵ ਨਿਕਲਿਆ, ਇਹ ਗੱਲ ਕਰਾਂਗੇ ਅਗਲੇ ਹਿੱਸੇ 'ਚ। ਰੇਤਾ ਬਜਰੀ ਦੀ ਵੀ ਗੱਲ ਕਰਨੀ ਹੈ ਜਿਹਦੇ ਕਰਕੇ ਮੈਂ ਹੁਣੀ ਜ਼ਿਕਰ ਕਰਕੇ ਹਟਿਆ, ਜੇ ਨਵਜੋਤ ਸਿੰਘ ਸਿੱਧੂ ਬਾਹਰ ਆਉਂਦਾ ਹੈ ਤਾਂ ਆਮ ਆਦਮੀ ਪਾਰਟੀ ਨੂੰ ਇਹ ਵਕਤ ਪਊਗਾ ਕਿ ਉਹਦੇ ਕੋਲ ਇੱਕ ਮਾਡਲ ਹੈ, ਉਹ ਰੇਤਾ ਬਜਰੀ ਦਾ ਮਾਡਲ ਵੀ ਹੈ, ਉਹਦੇ ਕੋਲ ਸ਼ਰਾਬ ਦਾ ਮਾਡਲ ਵੀ ਹੈ, ਉਹ ਤਾਂ ਪੰਜਾਬ ਏਜੰਡਾ ਲੈ ਕੇ ਆ ਰਿਹਾ, ਪਰ ਹੋਰ ਕੋਈ ਕਾਂਗਰਸ ਦੇ ਲੀਡਰ ਉਸ ਤਰ੍ਹਾਂ ਦੀ ਗੱਲ ਉੱਚੀ ਸੁਰ ਚ ਨਹੀਂ ਕਰਦੇ। ਹੁਣ ਜਿਹੜੀ ਇਹ ਆਮ ਆਦਮੀ ਪਾਰਟੀ ਨੇ ਜੇ ਸੱਚਮੁੱਚ ਇਹ ਠੀਕ ਕੀਤਾ, ਹਾਲਾਂਕਿ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ, ਇਹ ਕਹਿੰਦੇ ਵੀ ਰੇਟ ਤਾਂ ਵੱਧਦਾ ਰੇਤੇ ਦਾ ਜਿਹੜੇ ਟਰਾਂਸਪੋਰਟਰ ਨੇ ਉਹ ਵਧਾਉਂਦੇ ਨੇ, ਇਹਨਾਂ ਨੇ ਕਿਲੋਮੀਟਰ ਵਾਈਜ਼ ਰੇਤੇ ਦੇ ਰੇਟ ਤੈਅ ਕੀਤੇ ਨੇ, ਕਿਵੇਂ ਉਹ ਅਮਲੀ ਰੂਪ ਚ ਆਉਂਦਾ ਹੈ, ਜੇ ਆਉਂਦਾ ਤਾਂ ਵਧੀਆ ਹੋਏਗਾ, ਉਹਦਾ ਜ਼ਿਕਰ ਕਰਾਂਗੇ। ਔਰ ਕਿਸਾਨ ਅੰਦੋਲਨ ਦੀ ਤਾਂ ਗੱਲ ਕਰ ਰਹੇ ਹਾਂ, ਹੁਣ ਪਤਾ ਇਹ ਲੱਗਿਆ ਕਿ ਪੰਜਾਬ ਜਿਹੜਾ ਸਿੱਖਿਆ ਬੋਰਡ ਹੈ ਉਹ ਸਿਲੇਬਸ ਚ ਸ਼ਾਮਿਲ ਕਰ ਰਿਹਾ ਹੈ, ਬਹੁਤ ਵਧੀਆ ਗੱਲ ਹੈ ਜੇ ਇਸ ਤਰ੍ਹਾਂ ਹੋ ਜੇ ਤੇ। ਬਹੁਤ ਸਾਰੀਆਂ ਹੋਰ ਖਬਰਾਂ ਨੇ, ਹੁਣ ਮੈਂ ਇਹ ਤਾਂ ਨਹੀਂ ਗੱਲ ਕਹਿਣੀ ਕਿਉਂਕਿ ਇਹ ਖਬਰ ਤੇ ਨਜ਼ਰ ਦਾ ਪ੍ਰੋਗਰਾਮ ਹੈ, ਖਬਰਾਂ ਸੁਣਾਉਣ ਦਾ ਨਹੀਂ ਸਿਰਫ, ਲੇਕਿਨ ਇੱਕ ਗੱਲ ਜ਼ਰੂਰ ਹੈ ਵੀ ਕਾਫੀ ਸਾਲਾਂ ਬਾਅਦ ਕ੍ਰਿਸਮਸ ਮਨਾਈ ਗਈ ਹੈ, ਇੰਨੀ ਕੁ ਗੱਲ ਆਪਾਂ ਜ਼ਰੂਰ ਕਹਿ ਦਾਂਗੇ। ਬਾਕੀ ਹੋਰ ਬਹੁਤ ਸਾਰੀਆਂ ਖਬਰਾਂ ਨੇ ਜਿਨ੍ਹਾਂ ਦਾ ਜਿੰਨਾ ਕੁ ਟਾਈਮ ਮਿਲਿਆ ਉੱਥੇ ਆਪਾਂ ਜ਼ਿਕਰ ਕਰਨਾ ਹੈ। ਨੇਪਾਲ ਦੀ ਖਬਰ ਵੀ ਆਪਾਂ ਸੁਣਾ ਸਕਦੇ ਹਾਂ ਕਿ ਉੱਥੇ 2.5 ਸਾਲ ਲਈ ਪ੍ਰਧਾਨ ਮੰਤਰੀਸ਼ਿਪ ਬਣੂਗੀ, ਹੁਣ ਉੱਥੋਂ ਦੇ ਪੁਸ਼ਪ ਕਮਲ ਦਹਿਲ ਜਿਨ੍ਹਾਂ ਨੂੰ ਪ੍ਰਚੰਡ ਕਹਿੰਦੇ ਨੇ ਉਹ ਪਹਿਲੇ ਪ੍ਰਧਾਨ ਮੰਤਰੀ ਬਣ ਗਏ 2.5 ਸਾਲ ਚ, ਇਹ ਵੀ ਗੱਲ ਕਰਾਂਗੇ ਤੇ ਨਾਲ ਜਿਹੜਾ ਰਾਜਸਥਾਨ ਚ ਪੇਪਰ ਲੀਕ ਹੋਇਆ ਸੀ ਉਹਦਾ ਵੀ ਜ਼ਿਕਰ ਕਰਾਂਗੇ। ਬਹੁਤ ਵਧੀਆ ਕੀਤਾ ਹੈ, ਪੰਜਾਬ ਵਾਲਿਆਂ ਨੂੰ ਸਿੱਖ ਲੈਣਾ ਚਾਹੀਦਾ ਕਿ ਜਿਹੜੇ ਦੋਸ਼ੀ ਨੇ ਨਾ ਉਹਨਾਂ ਦੀ ਪ੍ਰਾਪਰਟੀ ਸੀਜ ਹੋਊਗੀ, ਜਿਹਦੇ ਲਈ ਉਹ ਇਹ ਡਰਾਮਾ ਕਰਦੇ ਨੇ, ਲੋਕਾਂ ਨੂੰ ਤੰਗ ਕਰਦੇ ਨੇ। ਬਹੁਤ ਸਾਰੀਆਂ ਹੋਰ ਖਬਰਾਂ ਨੇ, ਜਿੰਨਾ ਕੁ ਵਕਤ ਮਿਲਿਆ ਤੁਹਾਡੇ ਨਾਲ ਕਰਾਂਗੇ ਗੱਲ, ਲੇਕਿਨ ਜੇ ਤੁਸੀਂ ਸੁਣਨਾ TV ਤੇ ਤਾਂ ਤੁਹਾਨੂੰ ਆਉਣਾ ਪਏਗਾ, ਤੀਜਾ ਹਿੱਸਾ ਆਏਗਾ 10 ਵਜੇ ਤੇ YouTube ਤੇ Facebook ਤੇ ਤੁਸੀਂ ਹੁਣੀ ਸਾਡੇ ਨਾਲ ਜੁੜ ਸਕਦੇ ਹੋ। ਹੁਣ ਲੈਨੇ ਇੱਕ ਬ੍ਰੇਕ।
ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਸਵਾਗਤ। ਦੇਖੋ ਗੱਲ ਇਹ ਹੈ ਕਿ ਮੋਦੀ ਸਾਹਿਬ ਨੇ ਕੱਲ ਮਨ ਕੀ ਬਾਤ ਜਿਹੜੀ ਕੀਤੀ ਉਹਦੇ ਵਿੱਚ ਸਾਹਿਬਜ਼ਾਦਿਆਂ ਦਾ ਜ਼ਿਕਰ ਕੀਤਾ, ਵੀਰਵਾਲ ਦਿਵਸ ਦਾ। ਲੇਕਿਨ ਮਨ ਕੀ ਬਾਤ ਵਿੱਚ ਹੋਰ ਵੀ ਗੱਲਾਂ ਕੀਤੀਆਂ, ਜਿਨ੍ਹਾਂ ਚੋਂ ਹਰ ਰੋਜ਼ ਆਪਾਂ ਇੱਕ ਗੱਲ ਕਰ ਰਹੇ ਹਾਂ ਅੱਜ ਕੱਲ੍ਹ, ਖਾਸ ਤੌਰ 'ਤੇ ਪਿਛਲੇ 3-4 ਦਿਨ ਤੋਂ, ਉਹ ਹੈ COVID-19 ਦੀ, ਜਾਂ ਜਿਹੜਾ ਕਰੋਨਾ ਦੁਬਾਰਾ ਦੁਨੀਆ ਦੇ ਵਿੱਚ ਫੈਲ ਰਿਹਾ, ਖਾਸ ਤੌਰ 'ਤੇ ਚੀਨ ਦੇ ਵਿੱਚ। ਤੇ ਕੱਲ ਵੀ ਉਹਨਾਂ ਨੇ ਮਨ ਕੀ ਬਾਤ ਦੇ ਵਿੱਚ ਜਿਹੜੀ ਗੱਲ ਕਹੀ ਕਿ ਕਰੋਨਾ ਦੇ ਭਾਈ ਖਿਆਲ ਰੱਖੋ, ਚੌਕਸੀ ਵਰਤੋ, ਸਤਰਕਤਾ ਵਰਤੋ, ਕਿਉਂਕਿ ਚੀਨ, ਜਪਾਨ, ਦੱਖਣੀ ਕੋਰੀਆ ਬਹੁਤ ਜ਼ਿਆਦਾ ਬੁਰੀ ਤਰੀਕੇ ਨਾਲ ਇਹਦੇ 'ਚ ਗ੍ਰਸਤ ਨੇ। ਇਹ ਵੱਖਰੀ ਗੱਲ ਹੈ, ਮੋਦੀ ਸਾਹਿਬ ਕਹਿੰਦੇ ਅਸੀਂ 220 ਕਰੋੜ ਲੋਕਾਂ ਨੂੰ ਖੁਰਾਕਾਂ ਦਿੱਤੀਆਂ ਤੇ ਇਸ ਕਰਕੇ ਅਸੀਂ ਕੰਪੈਰੇਟਿਵਲੀ ਬਚੇ ਹੋਏ ਹਾਂ। ਸੋ ਮੋਦੀ ਸਾਹਿਬ ਦਾ ਕਹਿਣਾ ਬਿਲਕੁਲ ਠੀਕ ਹੈ ਕਿ ਇਹ ਜਿਹੜਾ ਸਾਨੂੰ ਬਚਣ ਦੀ ਲੋੜ ਹੈ। ਇੱਕ ਗੱਲ ਇਹ ਵੀ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਹਾਲੇ ਵੀ ਕੋਈ ਡਰ ਇਸ ਤਰ੍ਹਾਂ ਹੀ ਜਿਹੜਾ ਹੁੰਦਾ ਹੈ। ਹੁਣ ਇੱਕ ਜਿਵੇਂ ਬੰਦਾ ਆਇਆ ਚੀਨ ਤੋਂ ਆਇਆ, ਉਹ ਆਗਰੇ ਦਾ ਬੰਦਾ, ਉਹ ਬੰਦਾ ਪਹੁੰਚਿਆ 23 ਦਸੰਬਰ ਨੂੰ, ਠੀਕ ਹੈ। ਹੁਣ ਜਿਹੜਾ ਚੀਨ ਤੋਂ ਆਉਣਾ, 5 ਕੰਟਰੀ ਤੋਂ ਇਹ ਫੈਸਲਾ ਕੀਤਾ ਨਾ ਹੁਣ ਦੇਸ਼ ਨੇ ਕਿ 5 ਕੰਟਰੀ ਜਿਹੜੇ, ਉਹਨਾਂ 'ਚ ਚੀਨ ਵੀ ਇੱਕ ਹੈ, ਥਾਈਲੈਂਡ, ਹਾਂਗਕਾਂਗ ਵਗੈਰਾ, ਜਪਾਨ, ਜਿਹੜੇ ਇਹਨਾਂ 'ਚੋਂ ਆਉਣਗੇ ਉਹਨਾਂ ਦਾ ਟੈਸਟ ਹੋਏਗਾ। ਜਦੋਂ ਉਹਦਾ ਟੈਸਟ ਹੋਇਆ ਉਹ ਪੋਜ਼ਿਟਿਵ ਪਾਇਆ ਗਿਆ, ਹੁਣ ਉਹ ਆਗਰਾ ਪਹੁੰਚ ਗਿਆ। ਤੇ ਹੁਣ ਸਰਕਾਰ ਬਹੁਤ ਜਿਹੜੀ ਹੈ ਚੌਕਸੀ ਵਰਤ ਰਹੀ ਹੈ ਵੀ ਉਹਦੇ ਨਾਲ ਹੁਣ ਤੱਕ ਉਹ ਕਿਹਨੂੰ ਕਿਹਨੂੰ ਮਿਲਿਆ, ਤੇ ਤਾਂ ਕਿ ਇਹ ਆਪਾਂ ਰੋਕ ਸਕੀਏ। ਬਿਲਕੁਲ ਇਹੀ ਤਰੀਕਾ, ਪਤਾ ਨਹੀਂ ਲੱਗਦਾ ਹੁੰਦਾ ਇਹਨੇ ਕਦੋਂ ਵਧਣਾ ਹੈ, ਕਿਵੇਂ ਵਧਣਾ ਹੈ। ਲੇਕਿਨ ਇਹ ਵੱਖਰੀ ਗੱਲ ਹੈ ਕਿ ਵਾਰ ਵਾਰ ਇਹ ਕਿਹਾ ਜਾ ਰਿਹਾ ਕਿ ਇਸ ਵਾਰ ਭਾਰਤ ਨੂੰ ਕੋਈ ਜ਼ਿਆਦਾ ਖਤਰਾ ਨਹੀਂ ਹੈ, ਇਹ ਗੱਲ ਬਿਲਕੁਲ ਠੀਕ ਹੈ, ਤੇ ਕੇਸ ਵੀ ਜ਼ਿਆਦਾ ਨਹੀਂ ਵੱਧ ਰਹੇ। ਪਰ ਕਿਉਂਕਿ ਇੱਕ ਚੀਨ ਤੋਂ ਆਇਆ ਬੰਦੇ ਨੇ ਪੋਜ਼ਿਟਿਵ ਦਿਖਾਤਾ ਆਪਣੇ ਆਪ ਨੂੰ, ਇਹਦਾ ਮਤਲਬ ਹੈ ਕਿ ਉੱਥੇ ਜਿਹੜਾ ਵੀ ਜਾਂਦਾ ਉਹ ਸ਼ੱਕੀ ਹੈ, ਉਹ ਤੋਂ ਬਚਣ ਦੀ ਬਹੁਤ ਲੋੜ ਹੈ। ਚੀਨ 'ਚ ਜੋ ਕੁਛ ਹੋ ਰਿਹਾ ਉਹ ਤਾਂ ਖੈਰ ਆਪਾਂ ਨੂੰ ਪਤਾ ਹੀ ਹੈ। ਚੀਨ 'ਚ ਤਾਂ ਹੁਣ ਛੱਡੋ, ਪੈਰਾਸੀਟਾ ਬੋਲ ਨਹੀਂ ਮਿਲ ਰਹੀ, ਇਹ ਹਾਲ ਹੋਇਆ ਪਿਆ। ਚੀਨ ਦਾ ਬਹੁਤ ਬੁਰਾ ਹਾਲ ਹੈ ਉੱਥੇ, ਅਸੀਂ ਇਹ ਗੱਲ ਦੇਖੀ। ਚੀਨ ਆਉਣ ਵਾਲੇ ਉਦੋਂ ਬਚਿਆ ਰਿਹਾ, ਹੁਣ ਚੀਨ ਬੁਰੀ ਤਰੀਕੇ ਨਾਲ ਗ੍ਰਸਤ ਹੈ। ਖੈਰ ਚੀਨ ਦੀ ਜਦੋਂ ਗੱਲ ਚੱਲਦੀ ਹੈ, ਚੀਨ ਦੇ ਨਾਲ ਭਾਰਤ ਦੇ ਤਵਾਂਗ ਜਾਂ ਲਦਾਖ ਬਾਰਡਰ ਦੀ ਗੱਲ ਵੀ ਚੱਲਦੀ ਰਹਿੰਦੀ ਹੈ ਇਹਨਾਂ ਦਿਨਾਂ 'ਚ। ਪਰ ਕੱਲ ਇੱਕ ਚੰਗੀ ਗੱਲ ਸੁਣਨ ਨੂੰ ਮਿਲੀ, ਕਹਿੰਦੇ ਕਿ ਚੀਨ ਦੇ ਜਿਹੜੇ ਵਿਦੇਸ਼ ਮੰਤਰੀ ਨੇ ਵਾਂਗ ਯੀ ਸਾਹਿਬ, ਕਹਿੰਦੇ ਅਸੀਂ ਤਾਂ ਆਪਸ 'ਚ ਤਣਾਅ ਦੂਰ ਕਰਨ ਲਈ ਜਿਹੜਾ ਹੈ ਲਗਾਤਾਰ ਤਿਆਰ ਬੈਠੇ ਹਾਂ, ਦੋਵੇਂ ਦੇਸ਼ ਆਪਣੇ ਸੰਬੰਧਾਂ ਨੂੰ ਮਜ਼ਬੂਤ ਕਰਾਂਗੇ, ਭਾਰਤ ਨਾਲ ਮਿਲ ਕੇ ਅਸੀਂ ਕੰਮ ਕਰਾਂਗੇ, ਇਹ ਕਿਹਾ ਵਾਂਗ ਯੀ ਨੇ। ਯਾਨੀ ਪਹਿਲੀ ਵਾਰ ਉਸ ਪਾਸਿਓਂ ਚੰਗੇ ਸੰਬੰਧਾਂ ਦੀ ਗੱਲ ਆਈ ਹੈ। ਉਹਦਾ ਕਾਰਨ ਕੋਈ ਵੀ ਹੋ ਸਕਦਾ ਹੈ, ਉਹਦਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਪਿੱਛੇ ਜੇ ਉਹਨੇ ਦੇਖ ਲਿਆ ਕਿ ਹਿੰਦੁਸਤਾਨ ਜਿਹੜਾ ਹੈ ਲਗਾਤਾਰ ਆਪਣੇ ਆਪ ਉਹਦਾ ਵਿਰੋਧ ਕਰਨ ਲਈ ਤਿਆਰੀ ਹੈ, ਜਿਵੇਂ ਉਹ ਕਰ ਰਿਹਾ ਇਹ ਵੀ ਕਰ ਰਿਹਾ। ਆ ਇੱਕ ਖਬਰ ਮੈਂ ਹੋਰ ਦੇਖ ਰਿਹਾ ਸੀ, ਫੌਜ ਦੇ ਵਿੱਚ ਇੱਥੇ ਸਰਹੱਦ ਤੇ 120 ਹੋਰ ਪਰਲਾਏ ਜਿਹੜੀਆਂ ਮਿਜ਼ਾਇਲਾਂ ਨੇ ਉਹ ਵੀ ਲੱਗਣਗੀਆਂ, ਮਤਲਬ ਕਿ ਪੂਰੀ ਤਿਆਰੀ ਹੈ। ਖੈਰ ਇੱਕ ਮਸਲਾ ਜਿਹੜਾ ਆਪਾਂ ਅਕਸਰ ਦੇਖਦੇ ਹਾਂ ਕਿ ਨਸ਼ੇ ਦੀ ਗੱਲ ਕਰਦੇ ਹਾਂ, ਨਸ਼ਾ ਦੇਖੋ ਬੁਰੀ ਤਰੀਕੇ ਨਾਲ ਸਾਡਾ ਦੇਸ਼ ਨਸ਼ੇ 'ਚ ਹੈ, ਇਸ ਤਾਂ ਕੋਈ ਦੋ ਰਾਵਾ ਨਹੀਂ ਕਿ ਨਸ਼ਾ ਬਹੁਤ ਬੁਰੀ ਤਰੀਕੇ ਨਾਲ, ਇਹਨੂੰ ਨਾਰਕੋ ਟੈਰਿਜ਼ਮ ਹੀ ਕਹਿ ਸਕਦੇ ਹਾਂ ਹੁਣ ਤਾਂ। ਪਹਿਲਾਂ ਤਾਂ ਇਹ ਸ਼ਬਦ ਅਸੀਂ ਇਉਂ ਸੋਚਦੇ ਸੀ ਸ਼ਾਇਦ ਬਚਿਆ ਜਾ ਰਿਹਾ ਸਰਕਾਰ ਵੱਲੋਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਹੁਣ ਜਿਵੇਂ ਇੱਕ ਕੱਲ੍ਹ ਖਬਰ ਆਈ ਕਿ ਹੈ ਤਾਂ ਪੰਜਾਬ ਪੁਲਿਸ ਦੀ ਨੂੰ ਸ਼ਾਬਾਸ਼ ਦੇ ਨਾਲ ਹੀ ਕਰਕੇ ਉਹਨੇ ਇੱਕ ਨੈਟਵਰਕ ਤੋੜਿਆ ਨਸ਼ੇ ਦਾ, ਕਿਵੇਂ 10 ਕਿਲੋ ਹੈਰਨ ਤੇ ਡਰੋਨ ਜਿਹੜਾ ਫੜਿਆ ਉਹ ਅਮਰੀਕਾ ਤੋਂ ਬਣਿਆ ਹੋਇਆ, 2 ਬੰਦੇ ਫੜੇ। ਹੁਣ ਇਹ ਇਸ ਤਰ੍ਹਾਂ ਮਤਲਬ ਉਹ ਬੰਦੇ ਜਿਹੜੇ ਉਹਨਾਂ 'ਤੇ ਕੋਈ ਕੇਸ ਨਹੀਂ ਪਹਿਲਾਂ, ਕਮਾਲ ਇਹ ਹੈ
ਇਨਾ ਤੇ ਕੋਈ ਕੇਸ ਨਹੀਂ, ਲੇਕਿਨ ਜਦੋਂ ਇਹ ਫੜਿਆ ਗਿਆ ਇੰਨਾ ਹਾਈਟੈਕ ਡਰੋਨ, ਇਹਦਾ ਮਤਲਬ ਇਹ ਨਸ਼ਾ ਕਿਵੇਂ ਲੈ ਕੇ ਆਉਂਦੇ ਸੀ। ਵੈਸੇ ਤੁਹਾਨੂੰ ਦੱਸ ਦਈਏ, ਨਸ਼ਾ ਜਿਹੜਾ ਹੈ ਨਾ, ਉਹ ਜਿਹੜੇ ਸਮਗਲਰ ਨੇ ਬੜੇ ਤਰੀਕੇ ਵਰਤਦੇ ਨੇ। ਔਰ ਵੈਸੇ ਜਿਹੜਾ ਹੈ ਅਮਿਤ ਸ਼ਾਹ ਨੇ ਜੋ ਉੱਥੇ ਕਿਹਾ, ਧਿਆਨ ਤਾਂ ਜਿਹੜੇ ਦੇਖੋ ਲੋਕ ਸਭਾ ਚ ਖਿੱਚਿਆ, ਵੈਸੇ ਵੀ 2006 ਤੋਂ 22 ਤੱਕ ਦਾ ਇੱਕ ਅੰਕੜਾ ਮੈਂ ਦੇਖ ਰਿਹਾ ਸੀ, 85 ਲੱਖ ਕਿਲੋ, ਯਾਨੀ 85 ਲੱਖ ਕਿਲੋ ਨਸ਼ਾ ਫੜਿਆ ਹੈ। ਤੇ ਨਸ਼ਾ ਦੇਸ਼ ਚ ਆਉਂਦਾ ਕਿਵੇਂ ਹੈ ਇਹ ਵੀ ਦੱਸਿਆ ਹੈ। 70% ਨਸ਼ਾ ਤਾਂ ਜਿਹੜਾ ਹੈ ਉਹ ਸਮੁੰਦਰੀ ਜਹਾਜ਼ਾਂ ਰਾਹੀਂ ਆਉਂਦਾ ਹੈ, ਆਪਾਂ ਹੁਣ ਦੇਖਿਆ ਨਹੀਂ ਉੱਥੇ ਗੁਜਰਾਤ ਦੀ ਬੰਦਰਗਾਹ ਤੇ ਕਿਵੇਂ ਫੜੀ ਗਈ ਸੀ 3000 ਕਿਲੋ ਹੈਰਨ। ਤੇ ਜਦੋਂ ਇਹ ਕਹਿਣ ਲੱਗੇ ਜੀ ਅਡਾਨੀ ਦੀ ਬੰਦਰਗਾਹ ਕਦੇ ਫੜ ਰਹੇ ਹਾਂ ਅਸੀਂ, ਅਮਿਤ ਸ਼ਾਹ ਨੇ ਇਹਨੂੰ ਪੋਜ਼ਿਟਿਵ ਲਿਆ ਸੀ, ਤੇ 20% ਆਉਂਦਾ ਫਿਰ ਜਿਹੜਾ ਹੈ ਇਹ ਸੜਕ ਦੇ ਰਸਤੇ, ਯਾਨੀ 70% ਇਸ ਤਰ੍ਹਾਂ। ਇਹ ਅਲੱਗ ਅਲੱਗ ਤਰੀਕੇ ਨੇ ਇਹਨਾਂ ਦੇ, ਤੇ ਮੈਂ ਤਾਂ ਹੈਰਾਨ ਹੋ ਗਿਆ ਜਦੋਂ ਇਸ ਰਿਪੋਰਟ ਨੂੰ ਦੇਖ ਰਿਹਾ ਸੀ ਕਿ ਲੋਕ ਕਿੰਨੇ ਕ੍ਰੀਏਟਿਵ ਨੇ, ਕਿਵੇਂ ਹੈ ਕ੍ਰੀਏਟਿਵਿਟੀ। ਜੇ ਉਹਨਾਂ ਨੇ ਨਸ਼ਾ ਮੰਗਣਾ ਹੈ ਫੋਨ ਤੇ ਮੰਗ ਲੈ, ਤਾਂ ਉਹ ਫਿਰ ਕੋਡਿੰਗ ਕੀਤੀ ਹੋਈ ਹੈ ਉਹਨਾਂ ਨੇ ਨਸ਼ੇ ਦੀ। ਜਿਵੇਂ ਜੇ ਕੋਈ MD ਦੀ ਗੋਲੀ ਮੰਗਣੀ ਹੈ ਤਾਂ ਚਾਵਲ ਜਾਂ ਮਿਉਂ ਮਿਉਂ ਚਾਹੀਦਾ, ਜਾਂ ਫਿਰ ਨਾਈਟ੍ਰੋਸਿਨ ਹੁੰਦੀ ਹੈ ਇੱਕ, ਤੇ ਨਾਈਟ੍ਰੋਸਿਨ ਲਈ ਇਹਨਾਂ ਨੇ ਕੋਡ ਵਰਡ ਰੱਖਿਆ ਹੋਇਆ ਬਟਨ, ਕਿ ਸਾਨੂੰ ਬਟਨ ਦੀ ਲੋੜ ਹੈ। ਜੇ ਕੋਈ ਸਮੈਕ ਮੰਗਣਾ ਚਾਹੁੰਦਾ ਹੈ ਤਾਂ ਸਿੱਧਾ ਥੋੜੀ ਕਹਿੰਦਾ ਮੈਨੂੰ ਸਮੈਕ ਚਾਹੀਦਾ, ਉਹ ਕਹੂਗਾ ਅੰਡਾ ਚਾਹੀਦਾ। ਯਾਨੀ ਕੋਡਿੰਗ ਦੇਖੋ ਕਿਆ ਕਮਾਲ ਦੇ ਲਫ਼ਜ਼ ਨੇ, ਲੱਭਦੀ ਰਹੀ ਪੁਲਿਸ ਕੀ ਕਰੂਗੀ ਫਿਰ। ਫਿਰ ਅੱਗੇ ਵੀ ਹੈ ਕਿ ਕਿਹੋ ਜਿਹਾ ਨਸ਼ਾ ਚਾਹੀਦਾ ਹੈ। ਜੇ ਉਹ ਗੋਲੀ MD ਦੀ ਚਾਹੀਦੀ ਹੈ ਜਿਹੜੀ 8-10 ਘੰਟੇ ਲਈ ਤੁਹਾਨੂੰ ਨਸ਼ੇ ਚ ਰੱਖੇ, ਤਾਂ ਫਿਰ ਉਹ ਕਹਿੰਦੇ ਨੇ ਜਾਗਰਣ ਕਰਨਾ ਹੈ, ਜਾਗਰਣ। ਤੇ ਜੇ ਉਦੋਂ ਵੀ ਜ਼ਿਆਦਾ ਕਰਨਾ ਹੈ ਤਾਂ ਫਿਰ ਕਮਲੀ ਉਹਦਾ ਨਾਂ ਰੱਖਿਆ, ਵੀ ਉਹ ਕਿਹੜੀ ਗੋਲੀ ਚਾਹੀਦੀ ਹੈ, ਕਮਲੀ ਚਾਹੀਦੀ ਹੈ। ਤਾਂ ਹੁਣ ਜਿਹੜੀ ਘੱਟ ਵੱਧ ਇਸ ਤਰ੍ਹਾਂ ਦਾ ਕੰਮ ਵੀ ਕੀਤਾ ਪਿਆ। ਮੇਰਾ ਪੁਆਇੰਟ ਹੈ ਕਿ ਨਸ਼ਿਆਂ ਨੇ ਤਾਂ ਮਤਲਬ ਹਾਲ ਇਹ ਕੀਤਾ ਪਿਆ ਹੈ ਕਿ ਅਸੀਂ ਜੇ ਖਬਰਾਂ ਕੱਲੀਆਂ ਨਸ਼ਿਆਂ ਦੇ ਦੇਣ ਲੱਗ ਜਾਈਏ ਤਾਂ ਸਾਡਾ ਕਾਫੀ ਟਾਈਮ ਜਿਹੜਾ ਕੱਲਾ ਇਹਨਾਂ ਤੇ ਚਲਾ ਜਾਂਦਾ ਹੈ। ਮੈਂ ਅੱਜ ਥੋੜਾ ਜਿਹਾ ਟਾਈਮ ਇਸ ਕਰਕੇ ਲਾਇਆ ਕਿ ਆ ਕੋਡਿੰਗ ਵਗੈਰਾ ਦਾ ਤੁਹਾਨੂੰ ਪਤਾ ਲੱਗ ਜਾਏ, ਤੇ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਠੰਡ ਦੇ ਦਿਨ ਜਿਹੜੇ ਲੋਕ ਨਸ਼ਾ ਭਾਵੇਂ ਉਹ ਨਹੀਂ ਕਰਦੇ, ਸ਼ਰਾਬ ਨੂੰ ਤਾਂ ਆਪਾਂ ਨਸ਼ਾ ਮੰਨਦੇ ਨਹੀਂ। ਸ਼ਰਾਬ ਤਾਂ ਇੱਥੇ ਜਦੋਂ ਡਿਪਟੀ CM ਸੀ ਸੁਖਬੀਰ ਸਿੰਘ ਬਾਦਲ ਪਟਿਆਲਾ ਦੇ ਮਹਾਰਾਣੀ ਕਲੱਬ ਚ ਕਹਿ ਕੇ ਗਏ ਸੀ ਸ਼ਰਾਬ ਥੋੜੀ ਨਸ਼ਾ ਹੈ, ਤੇ ਇਸੇ ਤਰ੍ਹਾਂ ਸ਼ਰਾਬ ਤੋਂ ਤਾਂ ਪੈਸਾ ਮਿਲਦਾ ਸਰਕਾਰਾਂ ਨੂੰ, ਇਹੀ ਤਾਂ ਕਮਾਲ ਹੈ। ਕਿਤੇ ਨਾ ਕਿਤੇ ਨਿਤੀਸ਼ ਕੁਮਾਰ ਠੀਕ ਕਹਿ ਰਿਹਾ ਹੈ, ਜੋ ਸ਼ਰਾਬਬੰਦੀ ਤੋਂ ਬਾਅਦ ਕਹਿੰਦੇ ਇਹਨਾਂ ਨੂੰ ਪਤਾ ਪੈਸਾ, ਜੋ ਪੀਣਗੇ ਮਰਨਗੇ। ਤੇ ਖੈਰ ਜਿਹੜੇ ਲੋਕ ਅੱਜ ਕੱਲ ਪੀ ਰਹੇ ਨੇ ਉਹਨਾਂ ਨੇ ਬੜਾ ਵਧੀਆ ਤਰੀਕੇ, ਜਿਵੇਂ ਇਹਨਾਂ ਨੇ ਤਰੀਕੇ ਲੱਭੇ ਨੇ ਕੋਡਿੰਗ ਦੇ, ਉਹਨਾਂ ਨੇ ਤਰੀਕੇ ਲੱਭੇ ਨੇ। ਗੱਡੀਆਂ ਚ ਬੈਠ ਜਾਓ, ਕਿਸੇ ਹੋਟਲ ਦੇ ਸਾਹਮਣੇ ਰੁਕੋ, ਆਰਡਰ ਦਿਓ ਫਿਸ਼ ਦਾ, ਆਰਡਰ ਦਿਓ ਕੋਈ ਖਾਣ ਪੀਣ ਦਾ, ਤੇ ਗੱਡੀ ਚੋਂ ਬੋਤਲ ਕੱਢੋ ਤੇ ਤੁਸੀਂ ਦਾਰੂ ਸ਼ੁਰੂ ਕਰ ਲਓ। ਇਹ ਹਰ ਇੱਕ ਥਾਂ ਹੈ, ਹਰ ਇੱਕ ਸ਼ਹਿਰ ਚ ਹੈ, ਅੱਡੇ ਵੀ ਬਣੇ ਹੋਏ ਨੇ। ਇਹ ਨਹੀਂ ਹੈ ਜਿਹੜੀ ਤੁਰਦੇ ਫਿਰਦੇ ਹੋਟਲ ਕਹਿ ਲਓ, ਜੋ ਮਰਜ਼ੀ ਨੂੰ ਨਾਂ ਦੇ ਲਓ, ਲੇਕਿਨ ਉਹ ਹੁਣ ਕੱਲ ਲੁਧਿਆਣੇ ਦੇ ਵਿੱਚ ਸ਼ੁਰੂਆਤ ਕਰਤੀ ਇਹਨਾਂ ਲੋਕਾਂ ਤੇ ਵੀ। ਕੱਲ ਮੈਂ ਦੇਖ ਰਿਹਾ ਸੀ 40 ਤੋਂ ਵੱਧ ਪਰਚੇ ਜਿਹੜੇ ਨੇ ਇਹਨਾਂ ਤੇ ਹੋਏ ਨੇ, ਜਿਹੜੇ ਗੱਡੀਆਂ ਚ ਬੈਠ ਕੇ ਦਾਰੂ ਪੀਂਦੇ ਸੀ। ਸੋ ਇਸ ਤਰ੍ਹਾਂ ਦਾ ਹਾਲ ਕਿ ਅਸੀਂ ਇਹ, ਮੈਂ ਵੈਸੇ ਸੱਚੀ ਗੱਲ ਦੱਸਦਾ, ਮੈਂ ਪਟਿਆਲਾ ਦੇ ਜਿਹੜਾ ਏਰੀਆ ਬਹੁਤ ਸਫਿਸਟੀਕੇਟਡ ਏਰੀਆ ਸੀ ਬਣਦੇ ਅਰਬਨ ਟ੍ਰੇਨ ਨੂੰ, ਉੱਥੇ ਵੀ ਇਹੋ ਜਿਹੇ ਅੱਡੇ ਬਣੇ ਹੋਏ ਨੇ। ਮੈਂ ਕਈ ਵਾਰੀ ਨੋਟ ਕੀਤਾ ਜੋ ਕੁਛ ਲੁਧਿਆਣੇ ਚ ਕੱਲ ਹੋਇਆ ਉਹ ਹਰ ਇੱਕ ਥਾਂ ਤੇ ਹੋਵੇਗਾ ਜਾਂ ਹੋ ਰਿਹਾ ਹੈ। ਖੈਰ ਆਪਾਂ ਹੁਣ ਅਗਲੀ ਖਬਰ ਵੱਲ ਵਧੀਏ, ਕਿਸਾਨ ਅੰਦੋਲਨ ਦੀ ਗੱਲ ਆਪਾਂ ਪਹਿਲੀਆਂ 2-3 ਖਬਰਾਂ ਚ ਲਈ ਸੀ, ਉਹਦੇ ਚ ਇਹ ਗੱਲ ਆਈ ਹੈ ਕਿ ਪੰਜਾਬ ਦਾ ਜਿਹੜਾ ਐਜੂਕੇਸ਼ਨ ਬੋਰਡ ਹੈ, ਪੰਜਾਬ ਸਿੱਖਿਆ ਬੋਰਡ, ਉਹ ਕਹਿੰਦੇ ਵੀ ਜਿਹੜਾ 1 ਸਾਲ ਅੰਦੋਲਨ ਚੱਲਿਆ ਹੈ ਇਹਦਾ ਲੋਕਾਂ ਨੂੰ ਪਤਾ ਲੱਗੇ। ਤੇ ਕਈ ਜਿਹੜੀਆਂ ਐਸੋਸੀਏਸ਼ਨ ਜਿਹੜੀਆਂ ਟੀਚਰਸ ਦੀਆਂ ਉਹ ਵੀ ਕਹਿ ਰਹੀਆਂ ਸੀ, ਮੰਗ ਕਰ ਰਹੀਆਂ ਸੀ ਤੇ ਵੀ ਆਪਾਂ ਇਹਨੂੰ ਕਿਉਂ ਨਾ ਪਾ ਲਈਏ ਸਿਲੇਬਸ ਦੇ ਵਿੱਚ ਕਿਸੇ ਤਰੀਕੇ ਨਾਲ। ਦੇਖੋ ਗੱਲ ਇਹ ਹੈ, ਵੈਸੇ ਜੇ ਤੁਸੀਂ ਪਾ ਲਓਗੇ ਤਾਂ ਵਧੀਆ ਗੱਲ ਹੈ, ਪਰ ਮੈਨੂੰ ਲੱਗਦਾ ਨਹੀਂ ਇਹ ਗੱਲ ਤੁਹਾਡੀ ਸਿਰੇ ਚੜੂਗੀ।
ਚੰਗੀ ਗੱਲ ਹੈ, ਖਬਰ ਜ਼ਰੂਰ ਬਣੀ ਹੋਈ ਹੈ ਜਦੋਂ ਇਸ਼ੇ ਕਹਿੰਦੇ ਜੀ ਉਹ ਚੇਅਰਮੈਨ ਨੇ ਕਿਹਾ ਅਸੀਂ ਸੋਚ ਰਹੇ ਹਾਂ ਇਹਦੇ ਬਾਰੇ, ਕਮੇਟੀ ਬਣਾਈ ਹੈ, ਦੇਖਦੇ ਹਾਂ ਕੀ ਨਿਕਲਦਾ। ਹਾਂ ਦੂਜੀ ਗੱਲ ਜ਼ਰੂਰ ਮੈਨੂੰ ਠੀਕ ਲੱਗੀ ਜਿਹੜੀ ਰੇਤਾ ਬਜ਼ਰੀ ਦੀ ਇਹਨਾਂ ਨੇ ਸਰਕਾਰ ਨੇ ਕਿਹਾ ਕਿ ਢੋਆ ਢੁਆਈ ਜਿਹੜੀ ਹੈ ਉਹਦਾ ਅਸੀਂ ਰੇਟ ਤੈਅ ਕਰਤੇ, ਉਹਦਾ ਭਾੜਾ ਤੈਅ ਕਰਤਾ, ਯਾਨੀ ਜਿਹੜੀ ਹੈ ਸਰਕਾਰ ਤਾਂ ਨੋਟੀਫਿਕੇਸ਼ਨ ਵੀ ਜਾਰੀ ਕਰ ਚੁੱਕੀ ਹੈ, ਇਹ ਪਤਾ ਲੱਗਿਆ। ਹੁਣ ਜੇ ਇਹ ਹੈ ਟਰਾਂਸਪੋਰਟ ਜਿਹੜਾ ਹੈ ਉਹ ਕਹਿੰਦੇ ਜੀ ਸਭ ਤੋਂ ਜ਼ਿਆਦਾ ਹੇਰਾਫੇਰੀ ਇੱਥੇ ਹੁੰਦੀ ਸੀ, ਹੁਣ ਜਿਹੜਾ ਖੱਡਾਂ ਚੋਂ ਰੇਤਾ ਤੁਸੀਂ 9 ਰੁਪਏ 34 ਪੈਸੇ ਲੈ ਕੇ ਕਿਊਬਿਕ ਫੁੱਟ ਦੇ ਹਿਸਾਬ ਨਾਲ ਹੁੰਦਾ ਹੈ ਲੈ ਕੇ ਆਉਣੇ ਹੋ, ਤੇ ਉਹ ਜਦੋਂ ਲੋਕਾਂ ਤੱਕ ਪਹੁੰਚਦਾ ਹੈ ਉਹ 32 ਤੋਂ 35 ਰੁਪਏ ਕਿਊਬਿਕ ਫੁੱਟ ਤੱਕ ਚਲਾ ਜਾਂਦਾ ਹੈ। ਤਾਂ ਹੁਣ ਇਹ ਇੰਨਾ ਕਿਉਂ ਲੁੱਟ ਹੁੰਦੀ ਹੈ? ਸਰਕਾਰ ਨੂੰ ਵੀ ਕੋਈ ਜ਼ਿਆਦਾ ਨਹੀਂ ਮਿਲਦਾ, ਉਹ ਇਸੇ ਕਰਕੇ ਹੁੰਦੀ ਹੈ ਕਿ ਇਹੋ ਜਿਹੜੇ ਟਰਾਂਸਪੋਰਟਰ ਆਪਣੀ ਮਰਜ਼ੀ ਕਰਦੇ ਨੇ। ਹੁਣ ਇਹਨਾਂ ਨੇ ਰੇਟ ਤੈਅ ਕਰਤੇ, ਜਿਵੇਂ 2 ਕਿਲੋਮੀਟਰ ਤੱਕ ਜੇ ਕਿਸੇ ਨੇ ਰੇਤਾ ਪਹੁੰਚਾਉਣਾ ਹੈ ਤਾਂ 84 ਰੁਪਏ 92 ਪੈਸੇ ਉਹ ਜਿਹੜਾ ਹੈ ਹੋਣਗੇ, ਦੋ ਜ਼ਿਆਦਾ ਨਹੀਂ ਠੀਕ ਹੈ। 50 ਕਿਲੋਮੀਟਰ ਤੱਕ 359 ਰੁਪਏ, ਇਸ ਤਰ੍ਹਾਂ 100 ਕਿਲੋਮੀਟਰ ਤੱਕ 467 ਰੁਪਏ, 150 ਕਿਲੋਮੀਟਰ ਤੱਕ ਜੇ ਜਾਂਦੇ ਨੇ ਤਾਂ 519 ਰੁਪਏ। ਗੱਲ ਤਾਂ ਬਿਲਕੁਲ ਠੀਕ ਹੈ, ਜੇ ਇਸ ਤਰ੍ਹਾਂ ਹੋ ਜੇ ਤਾਂ ਕਿਤੇ ਨਾ ਕਿਤੇ ਜਿਹੜਾ ਹੈ ਚੈੱਕ ਰੱਖ ਲੱਗ ਸਕਦਾ ਹੈ। ਤਕਰੀਬਨ ਪੰਜਾਬ ਦੇ ਵਿੱਚ 6800 ਟਿੱਪਰ ਨੇ, ਤੇ ਉਹਨਾਂ ਦੇ ਤੁਸੀਂ ਰਿਕਾਰਡ ਰੱਖ ਲਓ ਤੇ ਦੇਖੋ ਕਿੰਨਾ ਚੱਲ ਰਹੇ ਨੇ। ਹਾਂ ਇੱਥੇ ਇੱਕ ਗੱਲ ਹੋਰ ਹੈ ਕਿ ਟਰੈਕਟਰ ਟਰਾਲੀਆਂ 'ਚ ਨਹੀਂ, ਉਹ ਕਿਉਂਕਿ ਕੋਈ ਸਰਕਾਰੀ ਇਸ ਤਰ੍ਹਾਂ ਦਾ ਨਿਯਮ ਹੈ ਕਿ ਉਹ ਆਪਣਾ ਉਹਦੇ 'ਚ ਨਹੀਂ ਚਲਾ ਸਕਦੇ, ਸ਼ਾਇਦ ਇਸ ਕਰਕੇ ਮੇਰਾ ਖਿਆਲ ਆ ਹਾਲ ਦੀ ਘੜੀ ਉਹਦੇ ਉਹਨੂੰ ਆਗਿਆ ਨਹੀਂ ਮਿਲੀ। ਹਾਂ ਹੁਣ ਇੱਕ ਮੈਂ ਜਿਹੜੀ ਗੱਲ ਤੁਹਾਨੂੰ ਕਹੀ ਸੀ ਕਿ ਜੀ ਕੁਲਦੀਪ ਸਿੰਘ ਧਾਲੀਵਾਲ ਲੱਗੇ ਹੋਏ ਨੇ, ਖਬਰਾਂ ਬਣਾ ਰਹੇ ਨੇ, NRIs ਨਾਲ ਮਿਲਣੀਆਂ ਕਰ ਰਹੇ ਨੇ, ਇੱਕ NRIs ਨਾਲ ਮਿਲਣੀ ਹੋਰ ਕਰਨੀ ਹੈ। ਦੇਖੋ ਉਹਨਾਂ ਨੇ ਜਿਹੜਾ ਹੈ ਅੱਜ ਕਰਨੀ ਹੈ ਜਿੱਥੇ ਮੋਗਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ, ਬਠਿੰਡਾ ਤੇ ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ NRIs ਨੇ ਹੋਣਾ ਹੈ। ਪਹਿਲਾਂ ਉਹਨਾਂ ਨੇ ਜਲੰਧਰ ਕੀਤੀ, ਫਿਰ ਮੋਹਾਲੀ ਕੀਤੀ, ਲੁਧਿਆਣੇ ਕੀਤੀ, ਹੁਣ ਮੋਗੇ ਕਰਨੀ ਹੈ। ਜ਼ਿਲ੍ਹਾ ਵਾਈਜ਼ ਕਿਤੇ 4 ਜ਼ਿਲ੍ਹੇ ਦੇ, ਇੱਥੇ ਕਾਫੀ ਜ਼ਿਲ੍ਹੇ ਦੇ ਲੋਕ ਇਕੱਠੇ ਜਿਹੜੇ ਹੈ ਹੋ ਰਹੇ ਹੈ ਤੇ ਜਿਹੜੀ ਇਹ ਹੋਣੀ ਹੈ। ਤੇ ਹੁਣ ਇੱਕ ਰਹਿ ਜੂ ਫਿਰ ਸ਼ਾਇਦ ਉਹ ਜਿਹੜੀ ਅੰਮ੍ਰਿਤਸਰ ਹੋਣੀ ਹੈ, ਜਿਹਦੇ 'ਚ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨ ਤਾਰਨ ਉਹ ਜ਼ਿਲ੍ਹਿਆਂ ਨੇ ਆਉਣਾ ਹੈ। ਖੈਰ ਇੱਥੇ ਮੈਂ ਦੇਖ ਰਿਹਾ ਸੀ ਪਹਿਲੇ ਤੋਂ ਲੈ ਕੇ ਲਗਾਤਾਰ ਮਸਲੇ ਉੱਭਰਦਾ ਰਹੇ ਨੇ ਨਾ। ਇੱਕ ਗੱਲ ਤਾਂ ਆਪਾਂ ਨੂੰ ਸਮਝਣੀ ਪਏਗੀ ਕਿ NRI ਦੇ ਮਸਲੇ ਕਾਫੀ ਜ਼ਿਆਦਾ ਇਸ ਕਰਕੇ ਸੀਰੀਅਸ ਹੋ ਜਾਂਦੇ ਨੇ, ਇੱਕ ਤਾਂ ਹੁਣ ਗਿਣਤੀ ਬਹੁਤ ਵੱਧ ਗਈ, ਯਾਨੀ ਪ੍ਰਵਾਸੀ ਭਾਰਤੀਆਂ ਦੀ ਗਿਣਤੀ ਬਹੁਤ ਵੱਧ ਗਈ, ਔਰ ਉਹਨਾਂ ਦੀਆਂ ਪ੍ਰੋਬਲਮਸ ਵੀ ਕਾਫੀ ਵੱਧ ਗਈਆਂ। ਜਿੰਨੀਆਂ ਸਮੱਸਿਆਵਾਂ ਉਹਨਾਂ ਦੇ ਸਮਾਧਾਨ ਵੀ ਹੋਣੇ ਬੜੇ ਜ਼ਰੂਰੀ ਨੇ। ਸੱਚਮੁੱਚ ਹੀ ਭਗਵੰਤ ਮਾਨ ਨੇ ਇੱਕ ਗੱਲ ਕਹੀ ਸੀ ਕਿ ਸਾਡੀ ਜਿਹੜੀ ਹੈ ਇਹ ਕੌਮ ਹੈ ਇਹ ਗਲੋਬਲ ਹੋ ਗਈ। ਭਾਈ ਅਸੀਂ ਤਾਂ 2005 ਦੇ ਵਿੱਚ ਮੈਂ ਇੱਕ NGO ਰਜਿਸਟਰ ਕਰਾਈ ਸੀ, ਜਿਹੜੀ ਗਲੋਬਲ ਪੰਜਾਬ ਫਾਊਂਡੇਸ਼ਨ, ਉਹਦਾ ਬੇਸ ਹੀ ਇਹ ਬਣਾਇਆ ਸੀ ਕਿ ਹੁਣ ਪੰਜਾਬੀ ਗਲੋਬਲ ਹੋ ਗਿਆ। ਅਸੀਂ ਤਾਂ ਗਲੋਬਲ ਪੰਜਾਬ ਰੇਡੀਓ ਚਲਾਉਂਦੇ ਰਹੇ ਹਾਂ, ਜਦੋਂ ਮੈਂ ਕੈਨੇਡਾ ਗਿਆ ਉਦੋਂ ਬੰਦ ਕਰਨਾ ਪਿਆ ਸੀ। ਤੋਂ ਇਸ ਕਰਕੇ ਇਹ ਗੱਲ ਤਾਂ ਸਹੀ ਹੈ ਕਿ ਗਲੋਬਲ ਹੋ ਗਏ ਪੰਜਾਬੀ, ਪਰ ਉਹਨਾਂ ਦੀਆਂ ਸਮੱਸਿਆਵਾਂ ਵੀ ਤਾਂ ਗਲੋਬਲ ਹੋ ਗਈਆਂ, ਉਹਨਾਂ ਦੀਆਂ ਪ੍ਰੋਬਲਮਸ ਵੀ ਤਾਂ ਗਲੋਬਲ, ਉਹਨਾਂ ਦੇ ਸਮਾਧਾਨ ਵੀ ਹੋਣੇ ਚਾਹੀਦੇ ਨੇ। ਹੁਣ ਜਿਹੜਾ ਬੰਦਾ ਕੈਨੇਡਾ ਚਲਿਆ ਗਿਆ, ਦੂਜੀ ਤੀਜੀ ਪੀੜ੍ਹੀ ਦੇ ਵਿੱਚ ਹੈ, ਉਹਨੂੰ ਤਾਂ ਯਾਨੀ ਜੇ ਮੈਂ ਕੈਨੇਡਾ, ਮੇਰੇ ਬੱਚੇ ਕੈਨੇਡਾ ਨੇ, ਮੇਰਾ ਜਿਹੜਾ ਪੋਤਾ ਤਾਂ ਉਹਨੂੰ ਜ਼ਮੀਨ ਦਾ ਕੀ ਪਤਾ ਹੈ, ਉਹਨੂੰ ਤਾਂ ਦੱਸਣਾ ਪਵੇਗਾ। ਜਦੋਂ ਤੀਜੀ ਪੀੜ੍ਹੀ ਆਉਂਦੀ ਹੈ ਉਹ ਜ਼ਮੀਨ ਨੂੰ ਸਾਂਭੂ ਕਿਵੇਂ, ਵੇਚੂ ਕਿਵੇਂ, ਜਾਂ ਉਹਨੂੰ ਰੱਖੂਗੀ ਕਿ ਨਹੀਂ ਰੱਖੂਗੀ, ਬਹੁਤ ਵੱਡੀ ਸਮੱਸਿਆ ਹੈ। ਇਸੇ ਕਰਕੇ ਬਹੁਤ ਵਾਰ ਜਿਹੜੇ ਬਿਹਾਰੀ ਤੇ ਯੂਪੀ ਤੋਂ ਲੇਬਰ ਆਉਂਦੀ ਹੈ ਉਹ ਇਹ ਕਹਿੰਦੀ ਹੈ ਕੋਈ ਗੱਲ ਨਹੀਂ ਅਸੀਂ ਕਰਨਾ, ਅਸੀਂ ਸਾਂਭਣਾ। ਇਹ ਉਹਨਾਂ ਦੇ ਚਾਹੇ ਮਜ਼ਾਕ ਚ ਕਹਿੰਦੇ ਨੇ ਪਰ ਉਹ ਇੱਕ ਵੱਡਾ ਵਿਅੰਗ ਹੈ। ਤੋ ਉਹ ਸਮੱਸਿਆਵਾਂ ਇੱਥੇ ਤਾਂ ਪਟਵਾਰੀ ਰਾਹ ਨਹੀਂ ਦਿੰਦੇ, ਹਰਭਜਨ ਮਾਨ ਨੇ ਇੱਥੇ ਫਿਲਮ ਵੀ ਬਣਾਈ ਸੀ, ਯਾਨੀ ਭਰਾ ਭਰਾ ਦੇ ਇੱਥੇ ਗੱਲ ਵੀ ਹੈ, ਕਬਜ਼ੇ ਵੀ ਜਿਹੜੇ ਨੇ ਉਹ ਜ਼ਿਆਦਾ ਰਿਸ਼ਤੇਦਾਰੀ ਚ ਹੀ ਹੁੰਦੇ ਨੇ। ਸੋ ਇਹ ਜਿਹੜੀਆਂ ਜਾਇਦਾਦ ਦੇ ਮਸਲੇ ਨੇ, ਜਿਹੜੇ ਹੋਰ ਮਸਲੇ ਨੇ, ਉਹਨਾਂ ਲਈ ਬਹੁਤ ਜ਼ਰੂਰੀ ਹੈ
ਤੇ ਜਿਹੜੇ ਮਸਲੇ ਹੱਲ ਕਰਾਉਣ ਵਾਲੇ ਦਾਅਵੇ ਕਰਦੇ ਨੇ ਉਹ ਬਹੁਤ ਵਾਰ ਜ਼ਮੀਨਾਂ ਆਪ ਖਰੀਦ ਕੇ ਮਹਿੰਗੇ ਭਾਅ ਵੇਚਦੇ ਨੇ, ਸਸਤੀਆਂ ਖਰੀਦ ਕੇ, ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ। ਖੈਰ ਮੈਂ ਗੱਲ ਕਰ ਰਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਦਾ ਆਲਮੋਸਟ ਤੈਅ ਹੋ ਚੁੱਕਿਆ ਕਿ 26 ਜਨਵਰੀ ਦੇ 7 ਵਜੇ ਉਹਨੇ ਵਾਪਸ ਆਉਣਾ ਹੈ। 50 ਬੰਦੇ ਛੱਡਣੇ ਨੇ ਤੇ ਵੈਸੇ ਨਵਜੋਤ ਸਿੰਘ ਸਿੱਧੂ ਜਿਹੜਾ ਹੈ ਉਹ ਨਹੀਂ ਐਲੀਜੀਬਲ ਸੀ ਇਸ ਲਿਸਟ ਦੇ ਵਿੱਚ। ਹੋਇਆ ਇਹ ਕਿ ਜਿਹੜਾ ਬੰਦਾ ਆਉਂਦਾ 3 ਸਾਲ ਤੋਂ ਵੱਧ ਕੈਦ ਵਾਲਾ ਹੁੰਦਾ ਹੈ। ਨਵਜੋਤ ਸਿੰਘ ਸਿੱਧੂ ਨੂੰ ਮਿਲੀ ਸੀ 1 ਸਾਲ ਦੀ ਸਜ਼ਾ, ਲੇਕਿਨ ਜਿਹੜਾ ਆਜ਼ਾਦੀ ਦਾ ਅੰਮ੍ਰਿਤ ਮਹੋਤਸਵ ਹੈ ਉਹਦੇ ਅਧੀਨ ਇਹ ਸਾਰਾ ਕੁਛ ਮਾਫ ਕਰਕੇ 8 ਮਹੀਨੇ 4 ਦਿਨ ਉਹ ਕੈਦ ਕੱਟ ਚੁੱਕੇ ਹੋਣਗੇ ਉਦੋਂ ਤੱਕ ਜੇਲ੍ਹ ਚ। ਉਹ ਜੇਲ੍ਹ ਤੋਂ ਬਾਅਦ ਉਹਨਾਂ ਦਾ ਨਾਮ ਆ ਗਿਆ ਇਹਦੇ ਚ, ਹੁਣ ਉਹ ਰੱਖ ਨਹੀਂ ਸਕਦੇ। ਜੇ ਰੱਖਦੇ ਨੇ ਤਾਂ ਉਹਦੇ ਸਿਆਸੀ ਮਹਿਨੇ ਨਿਕਲਣਗੇ। ਤੇ ਨਵਜੋਤ ਸਿੰਘ ਸਿੱਧੂ ਬਾਹਰ ਆ ਰਿਹਾ ਤੇ ਬਾਹਰ ਆਉਣ ਤੋਂ ਪਹਿਲਾਂ 1 ਮਹੀਨਾ ਪਿਆ, ਪੂਰਾ 1 ਮਹੀਨਾ ਪਿਆ। 1 ਮਹੀਨਾ ਪਹਿਲਾਂ ਹੀ ਇੰਨੀ ਜ਼ਿਆਦਾ ਗਤੀਵਿਧੀਆਂ ਸ਼ੁਰੂ ਹੋ ਗਈਆਂ ਤੇ ਜਿਹੜੀਆਂ ਗਤੀਵਿਧੀਆਂ ਲੱਗਦੀਆਂ ਨੇ ਕਿ ਉਹ ਪੰਜਾਬ ਦੀ ਕਾਂਗਰਸ ਦੇ ਵਿੱਚ ਕਾਫੀ ਹਿਲਜੁਲ ਹੋਏਗੀ। ਵੈਸੇ ਹਿਲਜੁਲ ਤਾਂ ਉਦੋਂ ਹੋਈ ਜਦੋਂ ਪ੍ਰਿਅੰਕਾ ਗਾਂਧੀ ਦੀ ਚਿੱਠੀ ਦਾ ਜ਼ਿਕਰ ਹੋਇਆ। ਹਾਲੇ ਤੱਕ ਨਹੀਂ ਪਤਾ ਆਈ ਹੈ ਕਿ ਨਹੀਂ ਆਈ, ਕੋਈ ਕਹਿੰਦਾ ਆਈ ਹੈ, ਕੋਈ ਕਹਿੰਦਾ ਨਹੀਂ ਆਈ, ਆਵੇ ਨਾ ਇਹ ਵੱਖਰੀ ਗੱਲ ਹੈ। ਲੇਕਿਨ ਉਦੋਂ ਬਾਅਦ ਫਿਰ ਸ਼ਮਸ਼ੇਰ ਸਿੰਘ ਦੂਲੋ, ਮਨੀਸ਼ ਤਿਵਾੜੀ, ਆ ਲੇਟੈਸਟ ਬਹੁਤ ਸਾਰੇ ਲੋਕ ਮਿਲ ਕੇ ਆਉਂਦੇ, ਲੇਟੈਸਟ ਮਨਪ੍ਰੀਤ ਸਿੰਘ ਬਾਦਲ, ਇਹ ਗਏ ਨੇ। ਇਹ ਸਾਰੇ ਕਿਉਂ ਜਾ ਰਹੇ ਨੇ? ਕਿਤੇ ਨਾ ਕਿਤੇ ਇਹਦੇ ਆਲੇ ਦੁਆਲੇ ਜਿਹੜੇ ਲੋਕ ਇਕੱਠੇ ਹੋਣਗੇ, ਇਹਨੂੰ ਲੀਡਰ ਰਾਜਾ ਬਣਨ ਦੀਆਂ ਮੁਸ਼ਕਲਾਂ ਵਧਣਗੀਆਂ, ਵੱਧ ਹੀ ਗਈਆਂ। ਹੁਣ ਬਠਿੰਡੇ ਚ ਮਨਪ੍ਰੀਤ ਬਾਦਲ ਨਾਲ ਬਣਦੀ ਨੀ, ਤੇ ਮਨਪ੍ਰੀਤ ਬਾਦਲ ਆ ਹੁਣ ਜਦੋਂ ਉੱਥੇ ਪਾਰਟੀ ਦਾ ਅਨੁਸ਼ਾਸਨ ਜੋ ਮਰਜ਼ੀ ਹੋ, ਉਹਨੇ ਜ਼ਿਲ੍ਹਾ ਪ੍ਰਧਾਨ ਬਣਾਏ ਨੇ, ਉੱਥੇ ਜ਼ਿਲ੍ਹਾ ਪ੍ਰਧਾਨ ਹਰ ਇੱਕ ਥਾਂ ਖੁਸ਼ੀ ਹੁੰਦੀ। ਅੱਜ ਇੱਕ ਨਵੀਂ ਗੱਲ ਹੈ ਕਿ ਤਾਜ ਮਸਾਂ ਕੱਢੇ ਸੀ ਰਾਜੇ ਮਹਾਰਾਜੇ, ਜਦੋਂ ਕੋਈ ਕੋਈ ਅਹੁਦਾ ਲੈਂਦਾ ਉਹਨੂੰ ਤਾਜਪੋਸ਼ੀ ਦਾ ਨਾਂ ਲਾ ਦਿੰਦੇ ਆਪਾਂ। ਕੋਈ ਮੀਡੀਆ ਵਾਲੇ ਅਜੇ ਡਰਾਮੇ ਕਰਦੇ ਨੇ, ਕੋਈ ਸ਼ਬਦ ਘੜ ਲੈਂਦੇ ਨੇ ਉਹ ਪਾਪੂਲਰ ਹੋ ਜਾਂਦਾ। ਤੇ ਉੱਥੇ ਉਹ ਪ੍ਰਧਾਨਗੀ ਦੀ ਤਾਜਪੋਸ਼ੀ ਮੈਂ ਕੌਮੇ ਚ ਕਹਿ ਰਿਹਾ, ਉੱਥੇ ਉਹ ਆਏ ਨੀ ਜਿਹੜੇ ਬਠਿੰਡੇ ਵਾਲੇ ਨੇ, ਤੇ ਇਹ ਅਨੁਸ਼ਾਸਨਹੀਨਤਾ ਮੰਨੀ ਜਾਊਗੀ, ਬੜਾ ਕੁਛ ਚਲੀ ਜਾਂਦਾ। ਇਹ ਜਿਹੜਾ ਕੁਛ ਬੜਾ ਕੁਛ ਚੱਲ ਰਿਹਾ ਹੈ ਨਾ, ਇਹਦੇ ਚੋਂ ਲੱਗਦਾ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਨਵਜੋਤ ਸਿੰਘ ਸਿੱਧੂ ਦੇ ਆਉਣ ਤੋਂ ਬਾਅਦ, ਧੜੇਬੰਦੀ ਤਾਂ ਪਹਿਲਾਂ ਵੀ ਬਹੁਤ ਸੀ, ਹੁਣ ਵੱਡੇ ਧੜੇ ਕਿਹੜੇ ਬਣਨਗੇ, ਨਵਜੋਤ ਸਿੰਘ ਸਿੱਧੂ ਦੀ ਭੂਮਿਕਾ ਕੀ ਹੋਊ। ਇੱਕ ਗੱਲ ਬੜੀ ਸਹੀ ਹੈ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਬੰਦੇ ਹੁਣ ਬਾਹਰ ਮੁੱਦਿਆਂ ਦੀ ਤਲਾਸ਼ ਕਰ ਰਹੇ ਨੇ, ਨਵਜੋਤ ਸਿੰਘ ਸਿੱਧੂ ਕੋਲ ਇਸ ਤਰ੍ਹਾਂ ਦੀ ਤਲਾਸ਼ ਦੀ ਲੋੜ ਨਹੀਂ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਆਪਣਾ ਮਾਡਲ ਦੀ ਗੱਲ ਕਰਨੀ ਹੈ। ਆ ਹੁਣ ਮੈਂ ਢੋਆ ਢੁਆਈ ਦੀ ਗੱਲ ਕਰਕੇ ਹਟਿਆ ਕਿ ਜੀ ਮਾਈਨਿੰਗ ਦੇ ਵਿੱਚ ਢੋਆ ਢੁਆਈ ਦਾ ਖਰਚਾ ਵੱਧ ਜਾਂਦਾ, ਇਹ ਤਾਂ ਪਹਿਲਾਂ ਹੀ ਇੱਕ ਪਾਲਿਸੀ ਬਣਾਈ ਬੈਠਾ। ਇਸੇ ਤਰੀਕੇ ਨਾਲ ਸ਼ਰਾਬ ਦੀ ਕਾਰਪੋਰੇਸ਼ਨ ਦੀ ਗੱਲ, ਇਸੇ ਤਰੀਕੇ ਪੰਜਾਬ ਏਜੰਡਾ ਸਾਰਾ, ਐਗਰੀਕਲਚਰ ਸਾਰਾ, ਉਹਨੂੰ ਲਾਗੂ ਕਰਨ ਦੇ ਲਈ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਪ੍ਰੋਬਲਮ ਖੜੀ ਕਰ ਦੇਣੀ ਹੈ। ਨਵਜੋਤ ਸਿੰਘ ਸਿੱਧੂ ਨੇ ਜੇ ਆਉਂਦਾ ਤੇ, ਕਿਉਂਕਿ ਕੋਈ ਜ਼ਿਆਦਾ ਹੈ ਤੇ ਕੋਈ ਵੱਡਾ ਦੋਸ਼ ਵੀ ਨਹੀਂ, ਦੋਸ਼ ਹੈ ਹੀ ਨਹੀਂ, ਇਮਾਨਦਾਰ ਤਾਂ ਬੰਦਾ ਹੈ ਹੀ ਹੈ। ਇੱਕੋ ਹੀ ਦੋਸ਼ ਹੈ ਕਿ ਤੂੰ ਧੜਾ ਕਰਦਾ। ਹੋ ਸਕਦਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਮੈਡੀਟੇਸ਼ਨ ਕੀਤੀ ਹੋਵੇ ਬੈਠ ਕੇ ਇਕੱਲੇ ਨੇ, ਇਹ ਤੂੰ ਧੜਾਕ ਵਾਲੀ ਗੱਲ ਵੀ ਸ਼ਾਇਦ ਠੀਕ ਹੋ ਜਾਏ। ਸੋ ਪਹਿਲੇ ਦਰਸ਼ਕੋ, ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਕਰਨਾ ਪੈਣਾ ਕਿਉਂਕਿ ਵਕਤ ਹੋ ਗਿਆ। ਆਪਾਂ ਮਿਲਦੇ ਹਾਂ ਕੱਲ ਸਵੇਰੇ 8:40 ਖਬਰ ਤੇ ਨਜ਼ਰ ਰਜਿੰਦਰ ਵਾਲੀਆ ਸ਼ੋਅ ਦੇ ਵਿੱਚ। ਅੱਜ ਸ਼ਾਮ ਨੂੰ ਆਪਾਂ ਮੁਲਾਕਾਤ ਕਰਾਂਗੇ 5:30 ਵਜੇ ਚਰਚਾ ਪ੍ਰੋਗਰਾਮ ਚ। ਬਹੁਤ ਬਹੁਤ ਸ਼ੁਕਰੀਆ।